ਪੇੜ ਤੇ ਵੀ ਮੂੰਹ ਵੱਜ ਜਾਂਦਾ ਆ ਦੇ ਹੁਣ ਅੱਜ ਪੇੜ ਆ ਵੱਜ ਜਾ ਮੈਨੂੰ ਆਵਾਜ਼ ਦਿੱਤੀ ਮੈਂ ਕਿਹਾ ਸ਼ਹਿਜ਼ਾਦ ਤੇ ਬਰਦ ਨਾਲ ਲਮਕੇ ਆਉਣ ਲੱਗਦਾ ਜੀ ਭਾਜੀ ਕਿਤੇ ਹੁੰਦੇ ਸੀ ਮੈਂ ਉਹਨੂੰ ਉਹ ਜਿਹੜਾ ਕਹਿੰਦਾ ਨਾ ਦੋਨ ਫਿਟੇ सियाने कहिंदे ने जिस पिंड नहीं जाना उत्थे दा राह पुछना बिलकुल कहिंदे गलत कहिंदे ने कदी जाना पै जांदा बंदा राह पता तो होना चाहिए मैं ठहर जा इहनू नहीं तोरना अगे मेरी गल नू स्टॉप फुल स्टॉप ला दिया करो लै के ना तुर पिया करो मेरी अगे होर किन्नियां जाया करदे ने तुसीं देखो गल कहिंदे सियाने कहिंदे जिस पिंड नहीं जाना उहदा राह पुछना गलत गल आ तू एक पिंड एक मिसाल तू एक पिंड नहीं जाना हूं नहीं जाना लेकिन तू पुछला यार मैं हूं नहीं जाना लेकिन हो सकता महीने बाद लोड़ पै जाए राह केड़ा वा उदन कहण भाजी आया इधर इधर सुधार इदा जा गैंज जा गैंज तू आ जा वापस तेनू कोई आके पुछ सकता यार मैं मिठे फलां पिंड जाना तेनू ये तो कह सकता मैं पता इधरों की चल जी यानी सियाणिया ने लोगों का फायदा भी बन दिता पूरा तुम किसी भी ना दस सको उस पिंड का राह के गलत गल आ दूजी गल एक मिनट है जो नादरीन ए जो कुछ होएगा तुहाडे साथ हैलो शरास shiraz.com जिहड़ा मैं तैनूं VST प्लग इन एक दिता सी आडियो ते लाउण वास्ते जिहड़ा मैं इंस्टॉल कराया सी लाउणा तू हां जी हां जी लगाना ओके डन हो गया अज जिहड़ा शो अज अपलोड होया उहनूं लगा सी कल वाले ते अज वाले नूं जी लगा यार डन हो गया ओके नथी हो जाओ कैसा आडियो ठीक आ रही ਤੁਹਾਡੇ ਭਰਾ ਨੇ VST ਪਲੱਗ ਇਨ ਇੱਕ ਲੱਭ ਕੇ ਦਿੱਤਾ ਪਰਚੇਜ਼ ਕੀਤਾ ਕੰਪਿਊਟਰ ਜਿਹੜੀ ਹੈ ਜਿਹੜੀ ਆਵਾਜ਼ ਹੈ ਨਾ ਇੱਕ ਮਿੰਟ ਐ AC ਦੀ ਆਵਾਜ਼ ਫਲਾਣੇ ਦੀ ਆਵਾਜ਼ ਇਹ ਨਥੀ ਐ ਕਲੀਨ ਨੀਡ ਐਂਡ ਨੀਚ ਐਂਡ ਕਲੀਨ ਓਏ ਹੋਏ ਨੀਚ ਐਂਡ ਫੁੱਲ MP3 ਠੀਕ ਹੋ ਗਿਆ ਜੀ ਐ ਤੁਸੀਂ ਆਡੀਓ ਸੁਣਨਾ ਹੌਲੋ ਵੀ ਨਹੀਂ ਆਏਗਾ ਹੌਲੋ ਐ ਹੌਲ ਨਹੀਂ ਬੰਦਾ ਤੂੰ ਤੂੰ ਮੋਬਾਈਲ 'ਚ ਇੱਥਾ ਇੱਥੇ ਰੱਖ ਕੇ ਰਿਕਾਰਡ ਕਰ ਹੌਲ ਬਣੇਗਾ ਹੌਲ ਖਤਮ ਕਰ ਦੇਗਾ ਰਿਵਰ ਫਲੈਟ ਆਵਾਜ਼ ਹੋ ਜਾਏਗੀ ਇੰਜ ਲੱਗੇਗਾ ਸਟੂਡੀਓ 'ਚ ਹੈ मैं पढ़िया घटा साध कि मैं 16-17 पढ़िया हों मैं 8 पढ़ के जिदा जिदा की कंप्यूटर से गोरिया गल करा ना वो पागल हो जाते कहते यार किसी वे बुला लिया सं तेरी समझ नहीं आ रही मैं एक ऐप अच्छा मैं हूँ तेन मैं मजे की गल दसा सची मुची दसा राती मैं बैठा सतेंद्र सरताज साहब का गाना वा होए मैं सजन कौमिके दसो जी हूँ की करिए मैं उन्होंने वोकल लैदा किया ट्रैक के कला वोकल लैदा किया वोकल नूं मैं जबड़गुले च पाया नवे निजाम च उहदे च मैं वोकल किया शरिया वाला मैडम शरिया गुशाल वाला दोबारा मैं वो वोकल उन्हां दा ही आवाज़ सतेंद्र सरताज साहब का आवाज़ मैं शरिया का किया शरिया का करके मैं दोबारा एक्सपोर्ट करके सॉफ्टवेयर रख के ट्रैक दे नाल मैच करके तो मैं गाना सुनिया तो मैं अपने आप नूं शीशे के कलोई जा कही जा नहीं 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 तू नहीं किया फिर मैं कहना यार मैं किया इंज कल्ला मैं रात के 4 बजे खलोता करता पे यकीन कर जी सर मैं तुहानू सही कह रहा ओए ठहर जा बेटा ठहर जा तू सिर्फ तुसी ये दसना वा कि ऐ सतेंद्र सरताज साहब की आवाज हैगी है क्यों क्या कहने यार अठ पढ़िया मैं सिर्फ इंग्लिश की मुझे समझ नहीं आती मैं एक सॉफ्टवेयर खरीदया जिद ना वोकल ट्यून हों यानी वर्ल्ड लैवल से तेरे भरा ने चीज वो खरीदनी होंगी सॉफ्टवेयर जिदे ते सोनू निगम साहब राहत साहब का काम हों वा तो मैं ये इतने इंस्टॉल करके बैठा रहना फिर मैं पासवर्ड भी भूल जाता ठीक हो गया तो उस तो बाद वो मैं किया एक वाहवा मैं $249 का खरीदया प्लग इन एक बड़ा जरा मोस्ट प्रोफेसनल लोगों के वोकल से होकर वोकल नूं मतलब ट्यून तो साढ़े सिंगर वैसे ही ने लेकिन एक एक्सट्रा एक वो लश पालिश करता सुर दे लिहाज़ ना वो मैं खरीद लिया
खरीद के 8 महीने 7 महीने बाद मैं विंडो की थी, विंडो करने तो बाद दोबारा हूँ उस वैबसाइट पर जाके तो मैंने पासवर्ड पूसवर्ड ही भुल गए। फिर मैंने वह पासवर्ड लभ्या, मैं इंस्टॉल किया, वह कह तू ये लिया ही नहीं, मुकर गए थोड़े दिन तो पैसे नहीं। मैं फिर उन्होंने मेल की, मैं कहते मैं मेल की है, नैक्सट मैं मेल ये गै नहीं मेरे अगे करनी, इन पूरा पा लेंगे। हाँ उस तो बाद जनाब जी मैं उन्होंने 8-9 मेलां कीतियां, उन्होंने ईमेल चो मैनूं ब्लॉक कर दिता। उन्होंने कहा किन्ने लै लिया है ईमेल ही ब्लॉक हो गई। मैं कहा गोरे नूं मैं मेल है कि ईमेल कीती, मैं कहा जी दिस इज माई ये प्रॉब्लम और ये वो, मैं 2-3 उर्दू का भी लफ्ज़ यार जे सानू थोड़ी जी इंग्लिश आती उर्दू वाले वो इंग्लिश वाले थोड़ी उर्दू नहीं आ सकती, साड़ी सारी साड़ी साड़ी सारी जिम्मेदारी है। एक मिसाल आ साड़ी पंजाबी जबान ना असी विच इंग्लिश नहीं बोलते, उन्होंने इंग्लिश जबान वह भी थोड़ी जी उर्दू पंजाबी सीख मिल जुल के ही है ना, फिर 1,250,000 तो जबाना नहीं मिठा जी मिल जुल के ना। तो हूँ मैं उन्होंने लिखा कि आई मैं उन्होंने इंग्लिश लिखा आई परचेज ऑलरेडी योर दिस प्रोडक्ट प्रोडक्ट अगे मैं लिखा कि हालांकि मेरे को गूगल ट्रांसलेट भी है लेकिन उत्ते मैं यकीन नहीं वो नहीं सही कर दी, मैं आप सही समझ लेना। अगे मैं लिखा कि आई बट आई स्टिल हैव अ प्रॉब्लम फ्रॉम यू ताड़ी तरफों मैं जी प्रोडक्ट परचेज की दिस प्रोडक्ट इज नॉट वर्किंग प्रॉपरली एंड नॉट सी हाईलाइट ऑप्शन मैनू नजर नहीं आ रहे ऑप्शन जितों तुम जो दसा ट्यूटोरियल कि जो परचेज कर लो ऑप्शन हाईलाइट हो नहीं हो रहे। उन्होंने मैनू एक गोरे ने मेल की, ब्रिटिश बंदे नाल गल सब तो पहले उन्हें कहा कि मैं तेरे को माफी असीं चाहुंदे आ ते तुसीं अपने सिस्टम दे राइट साइड दे उत्ते देखोगे ना कि छोटा जिहा तुहानूं नजर आएगा उन्हें दबाओ। मैं उन्होंने दबाया तो सारे है गए थे बिच देखिया इंज सीधे होंगे मैं नहीं पता लगा होने यार। लेकिन उस्ताद जी वो गोरा इन्ना क है ना प्यार आला जी भी मेला कर दू भी सब तो पहले कह गया असं माफी चाहते हैं। फिर उन्हें मैंने भी कहा एक मैं ईमेल की मैं क्या मैं ए काम हो रहा है ए काम नहीं हो रहा तो उन्हें कहा कि तुसी असी शर्मिंदा वा बहुत ज्यादा सानू अल्लाह वास्ते माफ कर दे। अच्छा ते हाँ फॉर गॉड अल्लाह के लिए उन्होंने कहा सानू माफ कर दो। उस तो बाद उन्हें कहा कि ये होर भी बहुत सारा इशू आ रहा ते असी इनू बहुत जल्द सॉल्व करांगे और जो असी इसनू सॉल्व करांगे फिर जिन्ना जिन्ना का इशू आ रहा उन्होंने असी एक मजीद गिफ्ट भी देंगे यानी एक होर असैस देंगे जी पैसे ने मिलती थानू असी वैसे दे देंगे। ਉਹ ਮੈਂ ਹੁਣ 1.5 ਸਾਲ ਹੋ ਗਿਆ ਵੇਟ ਕਰ ਰਿਹਾ ਉਹ ਪਤਾ ਨਹੀਂ ਸੋਲਵ ਨਹੀਂ ਹੋ ਰਿਹਾ ਹਲੇ ਤੱਕ ਨਹੀਂ ਬੰਦੇ ਖਾਨਦਾਨੀ ਬੰਦੇ ਲੱਗ ਮੈਨੂੰ ਲੱਗਦਾ ਉਹ ਕਿਤੇ ਨਿਕਲ ਗਏ ਪੈਸੇ ਪੋਏ ਲੈ ਕੇ ਗੋਰਾ ਲਾਰੀ ਏਡੇ ਦਾ ਲੱਗਦਾ ਮੈਨੂੰ ਉੱਥੇ ਕਿਤੇ ਇਹ ਮੈਂ ਤੁਹਾਨੂੰ ਜਨਮਨ ਗੱਲ ਕਰ ਤੇ ਕਾਸ਼ ਮੈਂ ਪੜਿਆ ਲਿਖਿਆ ਹੁੰਦਾ ਫਰੀਦ ਸਾਬਰੀ ਸਤਾ ਜੀ ਹੁਣ ਪੜ ਲਓ ਮਿੱਠਿਆ ਮੈਂ ਉਧੇੜ ਕੇ ਰੱਖ ਦੇਣਾ ਸੀ ਇੰਗਲਿਸ਼ ਉਂਗਲਿਸ਼ ਹੁਣ ਪੜ ਲਓ ਕਿਹੜਾ ਰੈਡੀ ਕੋ ਮੈਂ ਉਦੋਂ ਉਹ ਸੌਫਟਵੇਅਰ ਉਦੋਂ ਉਹ ਕੰਮ ਲੋਕਾਂ ਦੱਸੇ ਤੇ ਲੋਕੀ ਕਹਿੰਦੇ ਸੀ ਯਾਰ ਆਇਆ ਕੀ ਇੰਜ ਵੀ ਹੁੰਦਾ ਵਾ ਹੁਣ ਮੈਂ ਤੁਹਾਨੂੰ ਕਿਹਨੇ ਦੱਸਿਆ ਸਭ ਤੋਂ ਪਹਿਲੇ ਤੁਸੀਂ ਐਨੇ ਬੰਦੇ ਬੈਠੇ ਵਿੱਚ ਬੈਠੇ ਕੈਸਾ दसिया नहीं प्रैक्टिकली करके भी दिखाया आ गाना सतेंद्र सरताज साहब की अपनी आवाज आ ते श्रिया ते श्रिया ते पंजाबी पंजाबी बोल रही है वेयर इज वॉकिंग कित्थे तुरिया फिरदा उस्ताद जी मैं गाना गाना चाहवां मेरी आवाज सतेंद्र सरताज साहब मिल जूगी। अच्छा गल यह मेरी गल सुनो नादरीन गल फैसल रामे साहब आ रहे ने अगले शो च आ जाएंगे लेकिन यार ये कोई गल नहीं होंगी कि तुम सानू सारे मिट्टी कर दो फैसल रामे के बगैर शो जीरो है फैसल रामे यार ठीक है मैं आप कहना फैसल बगैर छड़ देने लेकिन ए नहीं गल होंगी कि असी कख भी नहीं सारे असी मिट्टी हाँ फैसल के बगैर शो बिल्कुल फिक्का है फैसल के बगैर मिट्टी है फैसल के बगैर यार जे फैसल ने तुहानू कहता कि मैसेज करो तो इन्हें साडा भी कुछ ख्याल कर लो
ਉਹ ਤਿੰਨ ਚਾਰ ਜਾਣੇ ਤੋਂ ਕਰੀ ਜਾਂਦੇ ਅਸੀਂ ਅਸੀਂ ਕੱਖ ਨੀ ਜ਼ਿਆਸਤੀ ਆ ਹੈ ਆ ਨਾ ਹੋਵੇ ਤਾਂ ਤੁਸੀਂ ਕਹਿਣਾ ਉਹ ਤੋਂ ਬਗੈਰ ਕੁਛ ਨੀ ਆ ਨਾ ਹੋਵੇ ਤੁਸੀਂ ਕਹਿਣਾ ਉਹ ਤੋਂ ਬਗੈਰ ਕੁਛ ਨੀ ਆ ਰਾ ਏਦਾਂ ਤੇ ਸਾਰਿਆਂ ਤੋਂ ਬਗੈਰ ਹੀ ਕੁਛ ਨੀ ਸਹੀ ਗੱਲ ਤੇ ਜੇ ਮੈਂ ਹੀ ਨਾ ਹੋਇਆ ਤੇ ਇੱਕ ਮਿਸਾਲ ਆ ਮੈਂ ਚਲਾ ਜਾਣਾ ਯਾਰ ਤੁਸੀਂ ਕਰ ਲਓ ਜਿੱਥੋਂ ਮੈਂ ਉਹ ਇੱਕ ਬੰਦੇ ਨੂੰ ਕਿਹਾ ਸੀ ਇੱਕ ਬੰਦਾ ਮੇਰੇ ਨਾਲ ਗੱਲ ਕਰ ਰਿਹਾ ਕਹਿੰਦਾ ਯਾਰ ਗੱਲ ਏਦਾਂ ਮੈਂ ਕਿਹਾ ਯਾਰ ਮੰਨਣੇਬਲ ਨੀ ਹੈਗਾ ਮੰਨਣੇਬਲ ਮੈਂ ਕਿਹਾ ਗੱਲ ਮੰਨਣੇਬਲ ਨੀ ਹੈ ਉੱਥੋਂ ਮੈਂ ਕੱਢਿਆ ਕਿ ਮੇਰੀ ਜਿਹੜੀ ਉਹਨੂੰ ਕੀ ਕਹਿੰਦੇ ਨੇ ਮੇਨੀਅਤ ਨੂੰ ਨਹੀਂ ਹਟ ਕਰਨਾ ਭਾਈ ਫੈਸਲਨਾਮੇ ਬਹੁਤ ਅੱਛਾ ਆਰਟਿਸਟ ਆ ਉਹਦਾ ਇੱਕ ਬੜਾ ਅਮਲ ਦਖਲ ਆ ਉਹਦਾ ਇੱਕ ਵਜ਼ਨ ਆ ਲੇਕਿਨ ਇਹ ਨਹੀਂ ਕਿ ਵੀ ਫੈਸਲ ਨਹੀਂ ਹੈਗਾ ਤੇ ਸਾਰੇ ਹੀ ਮਿੱਟੀ ਨੇ ਆਹੜਾ ਕੱਲ੍ਹ ਵਾਲਾ ਅਸੀਂ ਸ਼ੋਅ ਕੀਤਾ ਜਿਹਦੇ 'ਚ ਨਾਜ਼ੋ ਪਾ ਲਈ ਮੈਂ ਕਿਉਂ ਕੈਸਾ ਸਰ ਜਿਹੜੇ ਬੰਦੇ ਨੂੰ ਕੰਮ ਆਉਂਦਾ ਨਾ ਉਹਨੂੰ ਰੱਬ ਤੋਂ ਇਲਾਵਾ ਕਿਸੇ ਦਾ ਨੀ ਭਾਰ ਹੁੰਦਾ ਫੈਸਲ ਆ ਰਿਹਾ ਉਹਨੂੰ ਮੈਂ ਕਿਹਾ ਆ ਜਾ ਯਾਰ ਦੇਖੋ ਮੇਰੀ ਗੱਲ ਸੁਣੋ ਫੈਸਲ ਨੂੰ ਮੈਂ ਆਪ ਭੇਜਣ ਵਾਲਾ ਤੁਹਾਨੂੰ ਪਤਾ ਹੀ ਨਾ ਇੱਕ ਦਿਨ ਪਹਿਲੇ ਕੀ ਹੋਇਆ ਤੇ ਫੈਸਲ ਗਿਆ ਨੀ ਤੇ ਫੈਸਲ ਨੇ ਜਾਣਾ ਸੀ ਆਪਣੀ ਡੇਢ ਘੰਟਾ ਆਪਣੀ ਇਮਾਨਦਾਰੀ ਨਾਲ ਦੱਸੋ ਇਮਰਾਨ ਸ਼ਰਫ ਭਾਈ ਜਿਹੜੇ ਨੇ ਨਾ ਉਹਨਾਂ ਨਾਲ ਰਾਤੀ ਵੀ ਮੇਰੀ ਗੱਲ ਹੋਈ ਆ ਮੈਂ ਉਹਨਾਂ ਨੂੰ ਕਿਹਾ ਉਹ ਮੈਨੂੰ ਕਹਿੰਦੇ ਯਾਰ ਤੁਹਾਡਾ ਫੈਸਲ ਆ ਗਿਆ ਫੈਸਲ ਨੇ ਬੜਾ ਮੈਂ ਕਿਹਾ ਤੁਸੀਂ 10-12 ਸ਼ੋਅ ਕਰ ਲਓ ਤੁਹਾਨੂੰ ਫਿਰ ਮੈਂ ਦੱਸਾਂਗਾ ਫੈਸਲ ਆਇਆ ਕਿੱਦਾਂ ਵਾ ਹੁਣ ਨਹੀਂ ਮੈਂ ਦੱਸਣਾ ਹਲੇ ਤੁਹਾਨੂੰ ਮੈਂ ਦੱਸਾਂਗਾ ਅੱਛਾ ਇੱਕ ਸਰ ਜੀ ਗੱਲ ਫੈਸਲ ਆਪ ਦੱਸੇਗਾ ਹਾਂਜੀ ਫੈਸਲ ਆਏਗਾ ਨਾ ਫੈਸਲ ਆਪ ਦੱਸੇਗਾ ਇਹ ਉਹਨਾਂ ਦੇ ਚਪੇੜ ਦੇ ਉੱਤੇ ਵੀ ਮੂੰਹ ਵੱਜੇਗਾ ਜਿਹੜੇ ਕਹਿੰਦੇ ਸੀ ਜਾਨੀ ਕਿਸੇ ਨੂੰ ਅੱਗੇ ਜਾਂਦੇ ਨਹੀਂ ਵੇਖ ਛੱਕਦਾ ਚਪੇੜ ਦੇ ਉੱਤੇ ਮੂੰਹ ਚਪੇੜ ਤੇ ਵੀ ਮੂੰਹ ਵੱਜ ਜਾਂਦਾ ਆਹ ਹੁਣ ਆ ਚਪੇੜ ਆ ਚਪੇੜ ਦੇ ਨੀ ਮੂੰਹ ਵੱਜਾ ਇਸ ਗੱਲ ਨੂੰ ਅਸੀਂ ਕਿੱਦਾਂ ਭੁੱਲ ਜਾਈਏ ਯਕੀਨ ਕਰੋ ਕਿ ਅਸੀਂ ਸਾਰੇ ਜੇ ਤੁਸੀਂ ਨਾ ਹੋਵੋ ਇੱਕ ਗੱਲ ਆ ਸੱਚੀ ਮੁੱਚੀ ਸਾਰੀ ਦੁਨੀਆਂ ਜਾਣਦੀ ਜੇ ਤੁਸੀਂ ਫਰਜ਼ ਕਰੋ ਇੱਥੋਂ ਮਾਈਨਸ ਹੋਵੋ ਨਾ ਇੱਕ ਮਿਸਾਲ ਦੇ ਰਿਹਾ ਤੇ ਲੋਕਾਂ ਦੇ ਕੋਲ ਤੇ ਜਿਹੜੇ ਵੱਡੇ ਆਰਟਿਸਟ ਉਹਨਾਂ ਕੋਲ ਤੇ ਬੜੇ ਫਾਰਮੈਟਸ ਨੇ ਸਾਡੇ ਕੋਲ ਇਹਦੇ ਤੋਂ ਇਲਾਵਾ ਹੈ ਹੀ ਕੁਛ ਨਹੀਂ ਪਹਿਲੀ ਤਾਂ ਗੱਲ ਇਹ ਹੈ ਇਹ ਸ਼ੋਅ ਨਹੀਂ ਆ ਮੈਂ ਕਿਤਨੀ ਵਾਰ ਤੁਮ ਲੋਕੋਂ ਕੋ ਮੈਂ ਸਮਝਾਓ ਭਾਈ ਇਹ ਸ਼ੋਅ ਨਹੀਂ ਹੈ ਇਹ ਟੀਵੀ ਸ਼ੋਅ ਯੂਟਿਊਬ ਸ਼ੋਅ ਨਹੀਂ ਹੈ ਯਾਰ ਆਪ ਇਸਕੋ ਕਿਉਂ ਐਸੇ ਦੇਖਤੇ ਹੈ ਕਿ ਜੈਸੇ ਇੱਕ ਸ਼ੋਅ ਹੈ ਔਰ ਇਹ ਅਬ ਵਿਕਾ ਹੋ ਗਿਆ ਜਾਂ ਬੱਚਾ ਹੋ ਗਿਆ ਇਸ ਮੇਂ ਅਬ ਫੈਸਲ ਨਹੀਂ ਹੈ ਅਬ ਇਹ ਸ਼ੋਅ ਬੋਰ ਹੋ ਗਿਆ ਯਾਰ ਇਹ ਸ਼ੋਅ ਨਹੀਂ ਹੈ ਭਾਈ ਸ਼ੋਅ ਨਹੀਂ ਹੈ ਉਹ ਭਾਈ ਮਾਰੋ ਇਸੇ ਇਹ ਸ਼ੋਅ ਨਹੀਂ ਹੈ ਇਹ ਗੈਦਰਿੰਗ ਆ ਇਹ ਇਕੱਠ ਆ ਬੈਠਕ ਇਹ ਬੈਠਕ ਆ ਇਕੱਠ ਆ ਇਹ ਪਤਾ ਨੀ ਕੁਛ ਹੋਰ ਹੋ ਗਿਆ ਏ ਕੁਛ ਹੋਰ ਕੁਮਾਰ ਸਮਝ ਆ ਰਹੀ ਉਹ ਯਾਰ ਇਹਨੂੰ ਛੱਡ ਦਿਓ ਸਮਝਣਾ ਕਿ ਇੱਕ ਸ਼ੋਅ ਵਾ ਇੱਕ ਯੂਟਿਊਬ ਤੇ ਸ਼ੋਅ ਵਾ ਹੁਣ ਪਹਿਲੇ ਵਰਗਾ ਨੀ ਰਿਹਾ ਅਗਲੇ ਵਰਗਾ ਨੀ ਰਿਹਾ ਫਲਾਣੇ ਵਰਗਾ ਰਿਹਾ ਸਰ ਮੇਰੀ ਸੁਣ ਲਓ ਗੱਲ ਤੁਹਾਡੇ ਸਾਰਿਆਂ ਨਾਲੋਂ ਬਹੁਤਾ ਮੈਨੂੰ ਪਤਾ ਵਾ ਕਿ ਕਿੰਨੀ ਦੇਰ ਸ਼ੋਅ ਇੰਨਾ ਕੁ ਠੀਕ ਚੱਲਿਆ ਹੁਣ ਅੱਗੋਂ ਕੀ ਚੇਂਜਿੰਗ ਪਾਉਣੀ ਆ ਸ਼ੋਅ ਦਾ ਐਂਡ ਹੋ ਗਿਆ ਲੈਵਲ ਇਹਨੂੰ ਥੱਲੇ ਨਹੀਂ ਆਉਂਦੇ ਨਾ ਅੱਗੋਂ ਕੀ ਇਹਦੇ ਚ ਕਰਨਾ ਵਾ ਤੇ ਇਹਨੂੰ ਫਿਰ ਬੂਸਟ ਕਰਨਾ ਮੈਂ 24 ਤੇ ਸ਼ੋਅ ਕਰਦਾ ਸਾ ਰੋਡ ਸ਼ੋਅ ਜਿੱਥੇ ਮੈਂ ਦੇਖਿਆ ਨਾ ਕਿ ਬਿਲਕੁਲ ਹੁਣ ਜਾਂ ਤੇ ਹੁਣ ਇਹਦੇ ਚ ਕੁਛ ਐਡ ਹੋਵੇ ਕੁਛ ਚੀਜ਼ਾਂ ਜਾਂ ਫਿਰ ਬੰਦ ਹੋ ਜੇ ਠੀਕ ਆ ਜੀ ਏਦਾਂ ਹੀ ਆ ਤੇ ਮੈਂ ਉਹਨਾਂ ਨੂੰ ਕਿਹਾ ਜੀ ਇਹ ਚ ਐਡ ਕਰੋ ਉਸ ਟਾਈਮ ਕਰੋਨਾ ਸੀ ਹਾਲਾਤ ਬਹੁਤ ਬੁਰੇ ਸੀ ਸੈਲਰੀਆਂ ਤੱਕ ਨਹੀਂ ਸੀ ਮਿਲ ਰਹੀਆਂ ਉਹਨਾਂ ਨੇ ਕਿਹਾ ਜੀ ਤੁਹਾਡੇ ਸਾਹਮਣੇ ਮੈਂ ਕਿਹਾ ਜੀ ਫਿਰ ਇਹਨੂੰ ਬੰਦ ਕਰ ਦਿਓ ਜਦੋਂ ਹਾਲਾਤ ਹੋਣਗੇ ਉਦੋਂ ਸ਼ੁਰੂ ਕਰ ਲਾਂਗੇ ਮੈਨੂੰ ਪਤਾ ਸੀ ਕਿ ਇਹਦਾ ਆਹ ਪੀਕ ਹੈ ਵਾ ਇਸ ਤਰ੍ਹਾਂ ਹੀ ਇਸ ਸ਼ੋਅ ਦੀ ਪੀਕ ਹੈ ਸੀ ਤੇ ਹੁਣ ਅਸੀਂ ਕਰ ਰਹੇ ਹਾਂ ਦੋ ਤਿੰਨ ਚੀਜ਼ਾਂ ਉਹ ਐਡ ਕਰ ਲਿਆ ਵਿੱਚ ਮੈਂ ਤੁਹਾਨੂੰ ਕਿਹਾ ਲਾਈਵ ਅਸੀਂ ਸ਼ੁਰੂ ਕਰਾਂਗੇ ਵਿੱਚ ਅਸੀਂ ਕੋਈ ਹੋਰ ਸੋਚ ਰਹੇ ਹਾਂ ਕਰਾਂਗੇ ਥੋੜ੍ਹਾ ਸਬਰ ਕਰ ਲਿਆ ਕਰੋ ਕੁਛ ਨਹੀਂ ਹੁੰਦਾ
ਮਤਵੱਜਾ ਕਰਕੇ ਕਹਿੰਦੇ ਕਿਉਂ ਫਰੀਦ ਕਿਉਂ ਫਰੀਦ, ਮਿੱਠੇ ਨੂੰ ਤੁਸੀਂ ਉਹ ਨਹੀਂ ਦਿੰਦੇ, ਉਹਨੂੰ ਅਹਿਮੀਅਤ ਨਹੀਂ ਦਿੰਦੇ, ਉਹਨੂੰ ਅਹਿਮੀਅਤ ਨਹੀਂ ਦਿੰਦੇ। ਇਹ ਬੇਸਿਕਲੀ ਮੈਂ ਇਹ ਉਹਨਾਂ ਨੇ ਬੱਚੇ ਨੇ ਹਾਲੇ ਹੁਣ, ਮਤਲਬ ਅਪਰੋਚ ਦੀ ਵੀ ਗੱਲ ਹੁੰਦੀ ਨਾ। ਹਾਂਜੀ। ਤੇ ਹੁਣ ਤੂੰ ਮੇਰੇ ਸਾਹਮਣੇ ਬੈਠਾ, ਹੁਣ ਤੂੰ ਅਗਰ ਇੱਥੇ ਬੈਠਾ ਹੋਵੇ, ਦਾਨਿਸ਼ ਇੱਥੇ ਬੈਠਾ ਹੋਵੇ, ਮੈਂ ਦਾਨਿਸ਼ ਨੂੰ ਕਹੂੰ, ਮੈਂ ਤੈਨੂੰ ਕਦੀ ਨਹੀਂ ਇੰਜ ਕਰਕੇ ਕਹੂੰਗਾ। ਹਾਂਜੀ ਹਾਂਜੀ ਸਰ, ਇਹ ਵੀ ਇੱਕ ਰੌਲਾ ਹੁੰਦਾ। ਦੂਜੀ ਗੱਲ ਹੈ, ਤੇਰਾ ਨਾਂ ਮੇਰੇ ਮੂੰਹ ਤੇ ਚੜ ਗਿਆ। ਲਓ ਹਾਂਜੀ, ਤਾੜੀ ਮਾਰੋ ਓਏ, ਇਹ ਰਹਿਣ ਦੇ, ਠਹਿਰ ਜਾ ਗਾੜੀ। ਤੁਸੀਂ ਸਰ ਜੀ ਕੋਈ ਪੜ ਕੇ ਆਪਣਾ ਨਾ ਕੁਝ ਸ਼ੈਸ਼ੂ ਵੰਡੋ, ਫੇਰ ਇਹ ਤੁਹਾਡੇ ਮੂੰਹ ਤੋਂ ਲੱਥਣਾ। ਇਹ ਵੰਡਣ ਤੋਂ ਬਾਅਦ ਹੀ ਮੂੰਹ ਤੇ ਚੜਿਆ। ਠਹਿਰ ਜਾ ਇੱਕ ਮਿੰਟ ਓਏ। ਕੱਲ ਮੈਂ ਇੱਕ ਬੰਦੇ ਨੂੰ, ਬਾਬੇ ਨੂੰ 5000 ਸਦਕਾ ਦਿੱਤਾ। ਅੱਛਾ, ਮੈਂ ਕਿਹਾ 490 ਬਾਕੀ, 4995 ਬਾਕੀ ਦੇ ਦਿਓ। ਨਾਦਰੀਨ ਯਾਰ ਮੇਰੀ ਗੱਲ ਸੁਣੋ, ਐਰਕੀ ਨਾ ਬਿੱਲਾਂ ਨੇ, ਮੈਂ ਤੁਹਾਨੂੰ ਦੱਸਾਂ, ਐਰਕੀ ਬਿੱਲਾਂ ਨੇ ਨਾ ਰਾਤੀ ਆ। ਹਾਂਜੀ ਹਾਂਜੀ ਸਹੀ ਗੱਲ, ਤੁਸੀਂ ਲੱਕ ਤੋੜ ਤੇ ਸਹੀ ਗੱਲ ਮੈਨੂੰ ਇੰਨੀਆਂ ਈਮੇਲ ਆਈਆਂ ਨੇ, ਸਿਰਫ ਮੈਂ ਕਰਾਂ ਕੀ, ਮੈਨੂੰ ਈਮੇਲ ਆਉਂਦੀਆਂ ਨੇ ਦੋ ਬਹੁਤ ਸਾਰੇ ਭਰਾਵਾਂ ਦੀਆਂ, ਦੋਸਤਾਂ ਦੀਆਂ, ਕਿ ਸਾਡੀ ਹੈਲਪ ਕਰ ਦਿਓ, ਮਤਲਬ ਨਾਂ ਮੈਂ ਕਿਸੇ ਦਾ ਨਹੀਂ ਲੈਣਾ। ਫਸੇ ਅਸੀਂ ਸਫੇਦ ਪੋਸ਼ ਲੋਕ, ਦੋ ਦੋ ਬੱਚੇ ਨੇ, ਬੱਚੀਆਂ ਨੇ, ਲੇਕਿਨ ਕੰਡੀਸ਼ਨ ਖੁਦਕੁਸ਼ੀਆਂ ਤੱਕ ਲੋਕਾਂ ਨੇ ਲਿਖਿਆ ਮੈਂ ਮੈਨੂੰ ਮੇਲ 'ਚ ਕਿ ਦੋ ਸੂਰਤਾਂ ਨੇ, ਜਾਂ ਮੇਰਾ ਕਰਜ਼ਾ ਲੱਥ ਜਾਏ ਜਾਂ ਮੈਂ ਖੁਦਕੁਸ਼ੀ ਕਰ ਲਵਾਂ। ਮੈਂ ਇੱਥੇ ਖੜਾ ਇਸ ਟਾਈਮ, ਔਰ ਉਹਨਾਂ ਨੂੰ ਇਹ ਲੱਗਦਾ ਕਿ ਇੱਕ ਮੇਲ ਆ ਸਰ ਮੇਰੇ ਕੋਲ ਲੈਣ ਲੱਗੀ ਆ। ਕਾਸ਼ ਦੁਆ ਕਰੋ ਅੱਲਾ ਮੈਨੂੰ ਇੰਨਾ ਦਵੇ ਕਿ ਮੈਂ ਦੂਜੀ ਗੱਲ ਹੀ ਨਾ ਸੁਣਾ, ਮੈਂ ਵੀ ਨਾ ਵੇਖਾਂ ਬੰਦਾ ਸਹੀ ਕਹਿੰਦਾ ਕਿ ਗਲਤ ਕਹਿੰਦੇ ਆ। ਮੈਂ ਪਾਸਵਰਡ ਚੇਂਜ ਕਰਨਾ ਈਮੇਲ ਦਾ। ਜਵਾਬ ਭਰ ਕੇ ਨਾ ਇਸ ਕਿਸਮ ਦਾ ਰਿਐਕਟ ਦਿੰਦਾ ਸੀ, ਜੁਗਤ ਦੀ ਮਾਂ ਭੈਣੇ ਕਰ ਦਿੰਦਾ ਸੀ, ਜਿੱਦਾਂ ਮਿੱਠੇ ਦਾ ਰਿਐਕਟ ਹੈ ਜੀ ਇਹਦਾ। ਤੇ ਨਾਦਰੀ ਗੱਲ ਇਹ ਆ ਕਿ ਯਾਰ ਦੁਆ ਹੀ ਕਰ ਸਕਦੇ ਹਾਂ ਜੀ ਅੱਲਾ ਪਾਕ, ਕਿਉਂਕਿ ਹਰ ਬੰਦੇ ਨੂੰ ਇਹ ਪਤਾ। ਅੱਛਾ, ਜ਼ਰੂਰੀ ਨਹੀਂ ਮੇਰੇ ਨਾਲ ਹੀ, ਜਿਹੜੇ ਜਿਹਨਾਂ ਜਿਹਨਾਂ ਨੂੰ ਵੀ ਅੱਲਾ ਨੇ ਥੋੜ੍ਹਾ ਜਿਹਾ ਇੱਕ ਸਿਲਸਿਲਾ ਬਣਾਇਆ, ਜਿਹਨਾਂ ਦਾ ਉਹਨਾਂ ਦੇ ਥੱਲੇ ਹਜ਼ਾਰਾਂ ਲੋਕ ਨੇ, ਜਿੱਦਾਂ ਅੱਲਾ ਕਹਿੰਦਾ ਆਪਣੇ ਤੋਂ ਥੱਲੇ ਵਾਲੇ ਵੱਲ ਵੇਖੋ ਹਮੇਸ਼ਾ। ਹਾਂਜੀ। ਤੇ ਗੱਲ ਇਹ ਕਹਿ ਹੋ ਗਈ, ਫੈਸਲਾ ਵਾਲੀ ਗੱਲ ਹੋ ਗਈ, ਕੱਲ ਨੂੰ ਫਰੀ ਚਲਾ ਜਾਂਦਾ ਵਾ, ਦਾਨਿਸ਼ ਦੀ, ਮਿੱਠੇ ਦੀ, ਇਹਦੀ, ਕਿਸੇ ਦੀ ਕੋਈ ਗੱਲ ਕਰ ਰਹੇ ਹਾਂ ਕਿਤੇ ਕਿ ਯਾਰ ਉਹਨਾਂ ਨੂੰ ਵੀ ਬੁਲਾਓ, ਤੇ ਤੁਸੀਂ ਕਹੋਗੇ ਉਹ ਚਲਾ ਗਿਆ ਤਾਂ ਵੀ ਹੁਣ ਇੱਥੇ ਫੈਸਲ ਬਹਿ ਜਾਏ ਨਾ ਆ ਕੇ, ਇਹ ਬੰਦਾ ਚੱਲ ਜੇ ਤਾਂ ਤੁਸੀਂ ਫੈਸਲ ਤੋਂ ਬਹੁਤਾ ਇਹਨੂੰ ਮਿਸ ਕਰਨ ਲੱਗ ਪਏ। ਇਹ ਸਰ ਇੱਕ ਗੁਲਦਸਤਾ ਵਾ। ਹਾਂਜੀ ਠੀਕ ਹੈ ਜੀ, ਇਹਦੇ 'ਚ ਕੋਈ ਵੀ ਫੁੱਲ ਘਟੇਗਾ ਤੁਹਾਨੂੰ ਇੰਝ ਲੱਗੇਗਾ ਪੂਰਾ ਗੁਲਦਸਤ, ਇਹ ਇੱਕ ਜਿਸਮ ਆ, ਇਹਦੇ ਇੱਕ ਜਗ੍ਹਾ ਤੇ ਅਗਰ ਸੱਟ ਲੱਗੀ ਪੂਰੇ ਜਿਸਮ ਨੂੰ ਦਰਦ ਹੁੰਦੀ ਹੈ। ਅੱਛਾ ਜੀ, ਜਿਸਮ ਦੇ ਆ ਕੀ ਆ? ਅਰੇ ਕੋਈ ਨਹੀਂ, ਮੇਰੇ ਨਾਮ ਤੇ ਬੁਲਾਇਆ। ਇਹ ਉਹ ਆ ਜਿਹੜਾ ਹਲਾਲ ਜਾਨਵਰ ਦੇ ਵਿੱਚ ਵੀ ਹਰਾਮ ਹੁੰਦਾ ਵਾ। ਮੈਂ ਵੈਸੇ ਫੋੜੇ ਦਾ ਨਾਮ ਲੈਣਾ ਸੀ ਜੀ, ਕੁੱਤਾ ਵਾ ਰੱਖ ਲੈ ਹਰਾਮ ਹੁੰਦਾ। ਨਹੀਂ ਬਾਕੀ ਗੱਲਾਂ ਤਾਂ ਠੀਕ ਹੈ ਉਸਤਾਦ ਜੀ, ਕਿ ਪੂਰਾ ਜਿਸਮ ਤੇ ਇਹ ਕੀ ਆ ਸਰ? ਜੋ ਇਹਨੂੰ ਕਿਉਂ ਬਿਠਾਇਆ ਮੈਂ ਔਰ ਚੁੱਪ ਕਿਉਂ ਬੈਠਾ, ਇਹਦਾ ਵੀ ਅੱਜ ਮੈਂ ਤੁਹਾਨੂੰ ਦੱਸਦਾ ਸਿਲਸਿਲਾ। ਨਾਦਰੀਨ ਇਹ ਬੋਲਦਾ ਵੀ ਜੀ? ਬਸ ਚੁੱਪ ਯਾਰ, ਤੂੰ ਉਹਨੂੰ ਪੁੱਛਾਂ, ਤੂੰ ਲੈ ਕੇ ਜਾ ਕਿਤੇ ਉਹਨੂੰ, ਮੌਲਵੀ ਨੂੰ ਬੁਲਾਈ, ਉਹਨੂੰ ਪੁੱਛੀ ਕਿ ਇਹਨੂੰ ਪੁੱਛਿਆ ਕਿ ਕਬੂਲ ਆ, ਦੇਖੀ ਬੋਲਦਾ ਕਿ ਨਹੀਂ। ਕਿੱਥੇ ਗੱਲ ਲੈ ਦੇ, ਅਗਲੇ ਦੀ ਵੀ ਸੁਣ ਲਈ ਦੀ ਹੁੰਦੀ ਗੱਲ ਕਰਕੇ। ਮਾਫ ਕਰ ਦਿਓ ਜੀ ਬੱਚੇ, ਆਪ ਤੇ ਤੂੰ ਨਹੀਂ ਬੋਲਦਾ ਕਿ ਕਬੂਲ ਆ, ਉਹ ਬੋਲੇਗਾ। ਲਓ ਜੀ ਮੇਰੀ ਗੱਲ ਸੁਣ, ਅਗਲੀ ਮੇਨ ਜਿਸ ਕੰਮ ਵਾਸਤੇ ਪ੍ਰੋਗਰਾਮ 'ਚ ਮੈਂ ਸੋਚ ਕੇ ਬੈਠਾ ਉਹ ਹੈ ਬੰਦਾ ਵਾ। ਸਾਹ ਜੀ ਅੱਗੇ ਮੈਂ ਤੁਹਾਨੂੰ ਸਾਰਿਆਂ ਨੂੰ ਕਿਹਾ ਸੀ ਕਿ ਜੀ ਤੁਸੀਂ ਇਹਨੂੰ ਕੌਡੂ ਫਲਾਣਾ ਢੀਂਗੜਾ ਨਹੀਂ ਕਹਿਣਾ, ਲੇਕਿਨ ਮੈਨੂੰ ਹੁਣ ਪਤਾ ਲੱਗਾ ਅੱਜ ਕਿ ਵੀ ਤੁਸੀਂ ਇਹਦੇ ਨਾਲ ਬਕਵਾਸ ਇਹ ਕਰਦੇ ਹੈ, ਮਜ਼ਾਕ ਤੁਸੀਂ ਕਰਦੇ ਹੋ, ਲੇਕਿਨ ਮਜ਼ਾਕ 'ਚ ਤੁਸੀਂ ਉਹਨੂੰ ਉਹਦੇ ਕੱਦ ਤੋਂ ਤੁਸੀਂ ਛੇੜਦੇ ਹੈ। ਅਸਲ ਬਰਾਦਰੀ ਤੋਂ ਪੁਕਾਰੇ, ਹਾਲਾਂਕਿ ਅਸਲ ਬਰਾਦਰੀ ਆ, ਝੂਠ ਵੀ ਨੀ ਬੋਲਣਾ ਕਿਸੇ ਨੇ, ਇਹ ਖਿੱਚ ਜਾਂਦਾ। ਇਹਨੇ 6.5 ਮਹੀਨੇ
ਇਹ ਸੈੱਟ ਤੇ ਚੀਮਾ ਨਹੀਂ ਇਧਰ ਉਧਰ ਹੋਣ ਦਿੱਤਾ ਹਾਂਜੀ ਸਿਰਫ ਲੁਕਣ ਲਈ ਉਹ ਭਾਈ ਮਾਫੀ ਦੇ ਦਿਓ ਠੀਕ ਆ ਅਸੀਂ ਜੇ ਮੈਂ ਜੈਨੂਇਨ ਦੱਸਿਆ ਸੀ ਤੁਸੀਂ ਅੱਛਾ ਠਹਿਰ ਜਾ ਨਹੀਂ ਨਹੀਂ ਜੈਨੂਇਨ ਨਹੀਂ ਗੱਲ ਗੱਲ ਇਹ ਮਜ਼ਾਕ ਜਿੱਦਾਂ ਮਰਜ਼ੀ ਕਰੋ ਇਸ ਗੱਲ ਤੇ ਕੀ ਮਜ਼ਾਕ ਆ ਬਈ ਕੌਡੂ ਕੀ ਕਹਿੰਦੇ ਤੁਹਾਨੂੰ ਦੱਸੋ ਕ੍ਰਿਕਟ ਵਾਲਾ ਜਿਹੜਾ ਤੁਸੀਂ ਦੱਸਿਆ ਸੀ ਉਹ 10 ਰਨਾਂ ਦਾ ਕ੍ਰਿਕਟ ਵਾਲਾ ਬਾਹਰ ਕ੍ਰਿਕਟ ਖੇਡਣ ਲੱਗੇ ਸੀਗੇ ਤੇ ਕਹਿੰਦੇ ਵਿਕਟ ਨਹੀਂ ਲੱਭਣ ਡਈ ਤੇ ਉਧਰੋਂ ਮੈਂ ਆਇਆ ਤੇ ਦਾਨਿਸ਼ ਭਾਈ ਕਹਿਣ ਡਿਆ ਇਹਨੂੰ ਖੜਿਆ ਕਰ ਲਓ ਇੱਥੇ ਕਿਉਂ ਬਈ ਮੈਂ ਕਿਹਾ ਸਾਜੀ ਇਹਨੇ ਕਿਹੜੇ ਕੋਈ ਕੰਮ ਕਰਨਾ ਚਲੋ ਵਿਕਟ ਨਹੀਂ ਲੱਭਣ ਦੇ ਇਹਨੂੰ ਖਿਲਾਰ ਲੈਣੇ ਵਿਕਟਾਂ ਜਿੱਡਾ ਹੀ ਮਤਲਬ ਇਹ ਵਿਕਟ ਆ ਵੀ ਵੱਜੇਗੀ ਗੇਂਦ ਤੇ ਇਹਦੇ ਚ ਆਊਟ ਹੋ ਗਈ ਇਹ ਵਿਕਟ ਬਣ ਕੇ ਖਲੋਤਾ ਰਵੇ ਉਹ ਘੰਟਾ ਕੇ ਖੇਡ ਮਤਲਬ ਕਿਸੇ ਨੂੰ ਸਿਆਹੀ ਨਾ ਲੱਭੇ ਤੇ ਫਿਰ ਤਿੰਨ ਲੈ ਜਾ ਕਰੇ ਨਹੀਂ ਉਦਾਂ ਹੀ ਮੈਂ ਕਿਹਾ ਘੰਟਾ ਕੇ ਖੇਲਣਾ ਜ਼ਿਆਦਾ ਨਹੀਂ ਮਤਲਬ ਅਗਰ ਪਿੰਡ ਚ ਕੋਈ ਬੰਦਾ ਗਲਤ ਗੱਲ ਕਰੇ ਉਹਦਾ ਮੂੰਹ ਕਾਲਾ ਕਰਕੇ ਖੋਤੇ ਦੇ ਬਾਉਣਾ ਹੋਵੇ ਤੂੰ ਕਾਲਾ ਕਰਨ ਲਈ ਤੇਰਨਾ ਜੱਫੀ ਪਵਾ ਕੇ ਖੋਤੇ ਦੇ ਬਾ ਦੇ ਕਰੀ ਉਹਨੂੰ ਤੁਸੀਂ ਤਾਂ ਹੁਸਾ ਜੀ ਕਿੱਧਰ ਦੀ ਗੱਲ ਕਿੱਧਰ ਲੈ ਗਏ ਕਹਿੰਦਾ ਜੀ ਓਏ ਚਪਲਾ ਮਾਰਦਾ ਉਹ ਤੈਨੂੰ ਤੂੰ ਗੇਟੋਂ ਵੜਦਾ ਓ ਯਾਰ ਤੁਸੀਂ ਛੋਟਾ ਕਹਿੰਦੇ ਕਿੰਨੂੰ ਆ ਹਾਲੇ ਵੀ ਤੈਨੂੰ ਲੱਗਦਾ ਵੀ ਛੋਟਾ ਵਾ ਦੱਸ ਦੱਸ ਤੂੰ ਨਹੀਂ ਮੈਂ ਕਿਹੜੇ ਉਹ ਚੱਲ ਦੱਸ ਉਹ ਐਨੇ ਕਿਹਾ ਠੀਪਾ ਮੈਂ ਮੇਰਾ ਤੇ ਉਹਨਾਂ ਕੋਈ ਪਿਆਰ ਮੁਹੱਬਤ ਹੈ ਓਏ ਯਾਰ ਪਿਆਰੇ ਕਿਹੜਾ ਠੀਪਾ ਕਿਹੜਾ ਉਹਨੂੰ ਕਹਿੰਦੇ ਨਾਮ ਤੇ ਨਾ ਨਾ ਲਿਆ ਕਿਦੋਂ ਦਾ ਤੇਰੇ ਨਾਲ ਆਏ ਸਾਇਦ ਤਕਰੀਬਨ ਸਾਲ ਹੋ ਗਿਆ ਸਾਲ ਹੋ ਗਿਆ ਤੇਰੇ ਨਾਲ ਆ ਬਿੰਦੇ ਉੱਠਦੇ ਤੁਸੀਂ ਇਕੱਠੇ ਹਾਂਜੀ ਤੈਨੂੰ ਪਤਾ ਵਾ ਹਾਂਜੀ ਆਪਣੀ ਮਾਂ ਦਾ ਨਾਂ ਦੱਸ ਛੋਟਾ ਵਾ ਵੱਡਾ ਹੀ ਜ਼ਰਫ ਜ਼ਰਫ ਦੀ ਗੱਲ ਕਰ ਰਿਹਾ ਜ਼ਰਫ ਦੀ ਨਹੀਂ ਜ਼ਰਫ ਇਹ ਤਾਂ ਸਤਾਜੀ ਬਹੁਤ ਵੱਡਾ ਵਾ ਦੱਸੋ ਕਿਸੇ ਲਿਹਾਜ਼ ਨਾਲ ਤੈਨੂੰ ਲੱਗਦਾ ਵੀ ਛੋਟਾ ਵਾ ਨਹੀਂ ਸਤਾਜੀ ਸਭ ਤੋਂ ਜ਼ਿਆਦਾ ਸੱਜ ਕੇ ਇਹ ਛੇੜਦਾ ਵਾ ਸਭ ਤੋਂ ਜ਼ਿਆਦਾ ਇਹ ਕੋਡੂ ਸਭ ਤੋਂ ਜ਼ਿਆਦਾ ਇਹ ਛੇੜਦਾ ਉਧਰ ਢੇਰੀ ਚੱਲਣ ਦੀ ਮੈਂ ਕਿਹਾ ਯਾਰ ਮਿੱਠੇ ਕਹਿੰਦਾ ਵਟਾ ਰੱਖਣਾ ਬੂਹੇ ਮੋਰੇ ਮੈਂ ਕਿਹਾ ਉਹ ਲੱਭਣ ਦਾ ਕਹਿੰਦਾ ਡੋਂ ਨੂੰ ਭਾ ਦੇ ਕਹਿੰਦੇ ਉਹ ਯਾਰ ਪੁੱਛ ਲਓ ਇਹਨੇ ਕਿਹਾ ਨਹੀਂ ਸਤਾਜੀ ਮੇਰੀ ਮੇਰਾ ਉਹਦਾ ਹੋਰ ਹਿਸਾਬ ਆ ਸਤਾਜੀ ਮੈਂ ਇਦਾਂ ਤੇਰਾ ਕਿਹੜਾ ਹਿਸਾਬ ਆ ਮੇਰਾ ਮੇਰੇ ਪੁੱਤਰਾਂ ਦਾ ਸਾਜੀ ਯਾਰ ਪੁੱਤਰਾਂ ਦਾ ਇਦਾਂ ਕਹੀਦਾ ਵਾ ਮੈਂ ਇੱਕ ਵਾਰੀ ਕਹਿਤਾ ਯਾਰ ਤੁਸੀਂ ਉਸ ਬੰਦੇ ਦੀ ਦਿਲੋਜ਼ਾਰੀ ਕਰਦੇ ਉਹਦੀ ਹਾਂ ਪੈ ਗਈ ਨਾ ਤੁਹਾਨੂੰ ਤੁਹਾਡੀ ਹਾਂ ਹਾਂ ਮੁੱਕ ਜਣੀ ਸਤਾਜੀ ਇਹਨੇ ਪਰਸੋਂ ਨੂੰ ਆਵਾਜ਼ ਮਾਰੀ ਹੈ ਉਹਦਾ ਸ਼ਹਜ਼ਾਦ ਨਾਮ ਆ ਉਹਨੂੰ ਕਹਿੰਦੇ ਓਏ ਫਿੱਡੂ ਉਰੇ ਆ ਫਿੱਡੂ ਅੱਛਾ ਯਾਰ ਗੱਲ ਇਹ ਆ ਦੇਖੋ ਮੇਰੀ ਗੱਲ ਸੁਣੋ ਉਹਦੀ ਉਸ ਚੀਜ਼ ਤੇ ਕੌਡੂ ਛੋਟੂ ਜਾਂ ਉਹ ਮਸਾਲਾ ਦੇਣੀਆਂ ਕਿ ਵਿਕਟ ਕੀਪਰ ਇਹਨੂੰ ਖਿਲਾਰ ਲਓ ਵੱਟੇ ਦੀ ਜਗ੍ਹਾ ਇਹਨੂੰ ਰੱਖ ਲਓ ਯਾਰ ਉਹ ਕੀ ਸੋਚੂਗਾ ਬੰਦਾ ਭੈਣ ਤੁਸੀਂ ਇਹ ਦੱਸੋ ਜਿੱਦਣ ਦੇ ਤੁਸੀਂ ਆਏ ਤੁਹਾਨੂੰ ਮੈਂ ਸ਼ਹਜ਼ਾਦ ਕਹਿ ਕੇ ਬੁਲਾਉਣਾ ਜਾਂ ਤੁਹਾਨੂੰ ਕੌਡੂ ਨਿੱਕੂ ਕਹਿ ਕੇ ਬੁਲਾਉਣਾ ਸ਼ਹਜ਼ਾਦ ਸਾਰਿਆਂ ਨੂੰ ਮੈਂ ਕੀ ਕਿਹਾ ਇਹਨੂੰ ਸ਼ਹਜ਼ਾਦ ਕਹਿ ਕੇ ਬੁਲਾਉਣਾ ਇਹਨਾਂ ਨੂੰ ਵੀ ਕਿਹਾ ਸਾਰਿਆਂ ਨੂੰ ਉਹ ਥੱਲੇ ਉਹ ਸਮਝ ਗਏ ਨੇ ਉਸ ਅੱਜ ਤੋਂ ਬਾਅਦ ਸਿਰਫ ਇਹ ਕਹਿੰਦੇ ਨੇ ਕਿ ਸ਼ਹਜ਼ਾਦ ਬਾਈ ਦੇਖਿਆ ਤੂੰ ਕਮੈਂਟ ਪੜ੍ਹਿਆ ਕਦੀ ਮੈਂ ਪੜ੍ਹਿਆ ਜੀ ਨਾਲੇ ਮੈਂ ਜਦੋਂ ਵੀ ਆਉਂਦਾ ਵਾਂ ਨਾ ਅਕਸਰ ਕਈ ਲੋਕ ਮੈਨੂੰ ਟੱਕਰਦੇ ਆ ਇਹ ਨਾਮ ਹੀ ਮੇਰਾ ਲੈਂਦੇ ਆ ਉਹ ਸ਼ਹਜ਼ਾਦ ਜਾ ਰਿਹਾ ਉਹ ਸ਼ਹਜ਼ਾਦ ਗਿਆ ਉਹ ਸ਼ਹਜ਼ਾਦ ਗਿਆ ਉਹਨਾਂ ਲੋਕਾਂ ਵਾਸਤੇ ਕਲੈਪ ਹੋਣੀ ਚਾਹੀਦੀ ਹੈ ਔਰ ਤੁਹਾਡੇ ਵਾਸਤੇ ਡੋਰ ਫਿਟੇ ਮੂੰਹ ਤੁਹਾਡਾ ਆਪੇ ਛੇੜਦਾ ਜੀ ਹਾਂਜੀ ਆਪੇ ਛੇੜਦਾ ਇਹ ਅੱਛਾ ਮੇਰੀ ਗੱਲ ਸੁਣ ਉਹਦਾ ਕੱਦ ਛੋਟਾ ਵਾ ਤੇਰਾ ਵੱਡਾ ਵਾ ਤੁਮਨੇ ਕਿਹਾ ਪੁੱਟ ਕਰ ਲਿਆ ਬੁੱਢੀ ਕੋਲ ਰਾਤ ਦਿਨ ਤੂੰ ਛਿੱਤਰ ਖਾਨਾ ਇੱਥੇ ਬੈਠ ਨਿਕਲ ਜਾਂਦਾ ਇੱਥੇ ਬੈਠਾ ਤੂੰ 20 ਵਾਰੀ ਕਿਹਾ ਕਿ ਮੇਰੀ ਬੁੱਢੀ ਮੈਨੂੰ ਜਾਂਦੇ ਰਾਤ ਨੂੰ ਬੰਨ ਲੰਮੇ ਪਾ ਕੇ ਕੁੱਟਦੀ ਹੈ ਉਹਦਾ ਨਾਂ ਤੂੰ ਲਾਲਾ ਬੈਦੁੱਲਾ ਰੱਖਿਆ ਠੀਕ ਆ ਤੂੰ ਕਿਸ ਪਾਸਿਓ ਭਾਈ ਆ ਗੱਲ ਕਰੂੰ ਦੱਸ ਡੁੱਬ ਕੇ ਮਰ ਤੂੰ ਕਿਸ ਪਾਸਿਓ ਭਾਈ ਆ ਤੂੰ ਕਿਸ ਪਾਸਿਓ ਤੇਰਾ ਕੱਦ ਵੱਡਾ ਵਾ ਮੈਂ ਉਹਨੂੰ ਜਦੋਂ ਵੀ ਕਹਿੰਦਾ ਵੱਡੀ ਦੁਨੀਆ ਕਹਿੰਦਾ ਪੁੱਛੋ ਕਦੀ ਮੈਂ ਉਹਨੂੰ ਕਿਹਾ ਕੋਡੂ ਵੱਡੀ ਦੁਨੀਆ ਵੀ ਤੰਜ਼ ਆ ਹਾਂਜੀ ਇਹ ਹੁਣ ਸਮਝੀ ਜਾ ਮੈਂ ਤੇ ਆਪਣੇ ਨੂੰ ਇਹਤਰਾਮ ਨਾਲ ਕਹਿਣਾ ਉਹ ਇਹਤਰਾਮ ਨਾਲ ਨਹੀਂ ਕਹਿਣਾ ਤੂੰ ਬੇਟਾ ਇਹ ਗਲਤ ਆ ਭਾਈ ਤੁਸੀਂ ਉਹ ਨਹੀਂ ਤੂੰ ਸ਼ਹਜ਼ਾਦ ਕਹਿ ਵੱਡੀ ਦੁਨੀਆ ਛੋਟੀ ਦੁਨੀਆ ਦਰਮਿਆਨ ਇਹ ਕੀ ਤੁੱਕ ਬੰਦਾ ਮੈਨੂੰ ਨਹੀਂ ਮੈਂ ਇਹਨੂੰ ਕਹਿ ਸ਼ਹਜ਼ਾਦ ਕਹਿ ਸ਼ਹਜ਼ਾਦ ਭਾਈ ਕਹਿ ਠੀਕ ਜਾਨੀ ਕਹਿ ਲੈ ਜਾਨੀ ਕਹਿ ਲਾ ਓਕੇ ਓਕੇ ਅੱਜ ਤੋਂ ਬਾਅਦ ਮੈਂ ਤੈਨੂੰ ਸ਼ਹਜ਼ਾਦ ਭਾਈ ਨਹੀਂ ਕਹਿਣਾ ਤਕਲੀਫ ਇੱਧਰ ਦੀ ਇੱਧਰ ਦੀ ਸ਼ਹਜ਼ਾਦ ਭਾਈ ਚ ਕੀ ਤਕਲੀਫ ਆ ਉਸਤਾਦ ਜੀ ਮੇਰੀ ਗੱਲ ਸੁਣੋ ਸ਼ਹਜ਼ਾਦ ਭਾਈ ਹੈ ਜਿੱਥੇ ਤੇਰਾ ਨਿਜ਼ਾਮ ਖਤਮ ਹੋਇਆ ਜਲਦੀ ਚ ਨਹੀਂ ਮੈਨੂੰ ਕੋਈ ਜਿੱਥੇ ਤੇਰਾ ਨਿਜ਼ਾਮ ਖਤਮ ਹੋਇਆ ਅੱਗੋਂ ਜਿੱਥੇ ਗਿਆ ਉਸ ਉਹਦੇ ਬੰਦੇ ਉਹ ਬੰਦਾ ਸ਼ਹਜ਼ਾਦ ਉਹਦਾ ਨਾਮ ਇਹਨੂੰ ਸ਼ਹਜ਼ਾਦ ਕਿਉਂ ਨਹੀਂ ਕਹਿਣਾ ਚਲੋ ਠੀਕ ਹੈ ਸ਼ਹਜ਼ਾਦ ਭਾਈ ਸ਼ਹਜ਼ਾਦ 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 ਭਾਈ ਹਾਂ ਇਦਾਂ ਕਹਿ ਲਾ ਸ਼ਹਜ਼ਾਦ ਕਹਿ ਲਾ ਸ਼ਹਜ਼ਾਦ ਕਹਿ ਲਾ ਮੈਂ ਅੱਜ ਤੋਂ ਬਾਅਦ ਇਹਨੂੰ ਸ਼ਹਜ਼ਾਦਾ ਕਿਹਾ ਕਰੂੰ ਠੀਕ ਸ਼ਹਜ਼ਾਦਾ ਕਹਿ ਲਾ ਸ਼ਹਜ਼ਾਦਾ ਰਾਮੁੱਲਾ ਅੱਜ ਦੇ ਬਾਅਦ ਸ਼ਹਜ਼ਾਦਾ ਠੀਕ ਹੈ ਜੀ ਤੇ ਹੈ ਕੀ ਵੱਡਾ ਕੀ ਆ ਮੇਰੇ ਕੋਲ ਖਾ ਲਓ ਨਹੀਂ ਨਹੀਂ ਤੂੰ ਆਪਣੇ ਆਪ ਨੂੰ ਅਗਰ ਇਹ ਤੋਂ ਵੱਡਾ ਸਮਝਦਾ ਕਿਸ ਬਿਹੇਵ ਤੇ ਸਮਝਦਾ ਮੈਂ ਉਹਨੂੰ ਕਹਿਣਾ ਸੀ ਮੈਂ ਕਿਹਾ ਵੱਡੀ ਦੁਨੀਆ ਇਹਨੂੰ ਪੁੱਛੋ ਜਦੋਂ ਕਿਸ ਹਵਾਲੇ ਨਾਲ ਵੱਡੀ ਦੁਨੀਆ ਇਹ ਤੂੰ ਤੰਜ਼ ਕਰਦਾ ਉਹਨੂੰ ਲੱਗਦੀ ਹੁਣ ਤੰਜ਼ ਮੈਂ ਤੇ ਮੈਨੂੰ ਲੱਗਣ ਦੇ ਹੀ ਆ ਚਲੋ ਠੀਕ ਆ ਸਜਾਦ ਬਾਈ
ਮਾਈਂਡ ਨਹੀਂ ਕਰਨਾ ਤੂੰ ਕਿਸ ਹਿਸਾਬ ਨਾਲ ਆਪਣੇ ਆਪ ਨੂੰ ਵੱਡਾ ਸਮਝਦਾ ਤੂੰ ਉਹਨੂੰ ਮਜ਼ਾਕ ਕਰਦਾ ਤੇਰੇ ਚ ਵੱਡਿਆਂ ਦਾ ਕੀ ਆ ਦੱਸ ਓਏ ਚੀਮਿਆਂ ਦੱਸ ਓਏ ਠਹਿਰ ਜਾ ਓਏ ਇਹ ਨਹੀਂ ਗੱਲ ਕਰਨੀ ਚੁੱਪ ਯਾਰ ਚੁੱਪ ਕੀ ਵੱਡਾ ਕੀ ਆ ਤੂੰ ਮੈਂ ਕੀ ਮੈਂ ਉਹਨੂੰ ਕੀ ਨਹੀਂ ਨਹੀਂ ਤੇਰਾ ਕੱਦ ਜਿਹੜਾ ਵਧਿਆ ਇਹ ਚ ਤੇਰਾ ਕੋਈ ਕਮਾਲ ਹੈ ਨਹੀਂ ਤੂੰ ਆਪ ਵਧਾਇਆ ਨਹੀਂ ਤੂੰ ਪੈਦਾ ਇਦਾਂ ਹੋਇਆ ਵੱਧ ਗਿਆ ਜਿਹੜਾ ਕੱਦ ਤੇਰੇ ਤੇਰੇ ਕਰਮਾਂ ਦਾ ਸੀਗਾ ਉਹ ਤੇ ਐਡਾ ਦਾ ਸਬੂਤ ਮੈਂ ਕਿਸੇ ਕਿਸਮ ਦਾ ਨੀ ਦੇਣਾ ਮੇਰੀ ਗੱਲ ਸੁਣ ਲੋ ਤੁਸੀਂ ਜਿਹੜੀ ਗੱਲ ਕਰਨ ਡੇ ਹੋ ਕਿ ਅਸੀਂ ਉਹਨੂੰ ਮੈਂ ਹੁਣ ਉਹਨੂੰ ਕਾਸ਼ਫ ਦੇ ਅੱਬੂ ਕਹਿਣ ਲੱਗਣਾ ਕੀ ਕਹਿਣਾ ਉਹਨੂੰ ਸ਼ਹਿਜ਼ਾਦ ਭਾਈ ਕਹਿ ਉਹ ਯਾਰ ਡੌਨ ਕਹਿਣਾ ਤੂੰ ਇਹਨੂੰ ਮਿੱਠਾ ਨਹੀਂ ਕਹਿੰਦਾ ਮੈਨੂੰ ਕੁੱਤਾ ਬਿੱਲਾ ਜੋ ਮਰਜ਼ੀ ਕਹੋ ਇਹਨੇ ਕਿਹੜਾ ਸੁਣਨਾ ਹਾਂ ਇਹਨੂੰ ਕਹੀ ਜਾ ਇਹਨੂੰ ਤੂੰ ਸ਼ਹਿਜ਼ਾਦ ਕਹਿਣਾ ਕਿਉਂ ਮੇਰਾ ਸਰਤਾਜ ਨੇ ਵੀ ਸ਼ਹਿਜ਼ਾਦ ਕਹਿਣਾ ਸ਼ਹਿਜ਼ਾਦ ਉਹਦਾ ਨਾਮ ਆ ਉਹ ਡੌਨ ਉਹਦਾ ਨਾਮ ਆ ਨਹੀਂ ਨਾ ਅੱਛਾ ਡੌਨ ਕਹਿ ਲਾ ਡੌਨ ਕਹਿ ਲਾ ਉਹ ਅੱਗੇ ਕੌਂ ਕੀ ਲੱਗ ਜਾਵੇ ਤੇ ਫਿਰ ਮੈਂ ਕਹਿ ਨਹੀਂ ਸਕਦਾ ਕੁਛ ਵੀ ਡੌਨ ਕੀ ਉਹ ਯਾਰ ਅਵੇ ਤੂੰ ਅੱਗੋਂ ਨਾ ਟਰਾਂਸਲੇਟ ਕਰ ਮੇਰਾ ਭਰਾ ਵਾ ਫਿਰ ਵੀ ਮਤਲਬ ਸਾਜੀ ਸ਼ੁਗਲ ਮੇਲਾ ਅਸੀਂ ਨਹੀਂ ਕਰੀਆਂ ਸ਼ੁਗਲ ਮੇਲਾ ਲੇਕਿਨ ਕਿਸੇ ਦੀ ਇੱਜ਼ਤ ਤੇ ਨਫਸਤ ਦੇ ਨਾਲ ਸ਼ੁਗਲ ਮੇਲਾ ਨਹੀਂ ਕਰਦਾ ਉਸਤਾਦ ਜੀ ਉਹ ਆਪ ਇੰਨਾ ਮੁਨਾਫਾ ਕਰਨੀਆਂ ਜੁਗਤਾਂ ਕਰਦਾ ਸਾਰੀ ਦਿਹਾੜੀ ਸਾਡੇ ਨਾਲ ਸ਼ੁਗਲ ਮੇਲਾ ਤੂੰ ਕਦੀ ਇਹਦੇ ਰੰਗ ਤੇ ਜੁਗਤਾਂ ਕੀਤੀਆਂ ਨਹੀਂ ਨਹੀਂ ਉਹ ਯਾਰ ਉਹਦੇ ਰੰਗ ਤੇ ਨਹੀਂ ਕਦੀ ਤੂੰ ਇਹਨੂੰ ਕਿਹਾ ਵਾ ਤੇ ਮੇਰੇ ਰੰਗ ਵੱਡੇ ਗੱਟਰ ਦੀ ਮਲਾਈ ਟੈਪ ਤੇਰਾ ਮੂੰਹ ਕਦੀ ਦੇਵੇ ਨੇ ਮੈਂ ਸਤਾਜੀ ਲੱਗਾਂਗਾ ਤੇ ਕਹਿੰਦਾ ਹੈਂਡਸਮ ਹੁੰਦਾ ਉਹ ਐਡੀ ਫਿੱਕੀ ਨਹੀਂ ਕਹਿ ਵੱਡੇ ਗੱਟਰ ਦੀ ਮਲਾਈ ਤੇ ਬਹੁਤ ਪੁਰਾਣੀ ਗੱਲ ਹੈ ਇਹ ਤੇ ਇੱਕ ਬੰਦੇ ਨੇ ਕੀਤੀ ਸੀ ਮੈਨੂੰ ਯਾਦ ਮੈਂ ਕੀਤੀ ਸੀ ਚਮਚੀ ਵਾਲੀ ਨਾ ਸਹੀ ਹੈ ਨਾ ਜੀ ਕਹਿ ਬੈਠਾ ਮੈਂ ਗੁਰੂ ਮਾਂ ਤੋਂ ਕਿਹਾ ਗੁਰੂ ਰੰਧਾਵੇ ਉਹਨੂੰ ਜਦੋਂ ਹੁੰਦਾ ਮੈਂ ਉਹ ਬਿਮਾਰ ਗੁਰੂ ਰੰਧਾਵੇ ਉਹ ਗਰੀਬ ਉਹ ਫੋਕੇ ਅੱਛਾ ਕਿੰਨੇ ਕਿਹਾ ਇੱਥੇ ਬਹਿ ਕੇ ਨਹੀਂ ਇੱਥੇ ਬਹਿ ਕੇ ਕਿੰਨੇ ਕਿਹਾ ਕਿ ਮੈਂ ਗੁਰੂ ਰੰਧਾਵਾ ਟੈਪ ਆ ਮੇਰੇ ਤੇ 500 ਰੁਪਇਆ ਲਾ ਦਿਓ ਗੁਰੂ ਰੰਧਾਵੇ ਨੂੰ ਪਰੇ ਕਰ ਦਿਓ ਮੈਨੂੰ ਅੱਗੇ ਕਰ ਦਿਓ ਮਤਲਬ ਇਹ ਕਿੰਨੇ ਕਿਹਾ ਚਲੋ ਮੈਂ ਕਹਿਤਾ ਜੀ ਇਹਦੇ ਲੱਗ ਦੇਣਾ ਬੰਦਾ ਮੁੜ ਕੇ ਇੱਕ ਮਿੰਟ ਉਸਤਾਦ ਜੀ ਤੁਸੀਂ ਉਹਦੀ ਵਕਾਲਤ ਕਰਨ ਦੇ ਸਾਰੇ ਜਿਹੜੇ ਝੂਠੇ ਨੇ ਜੀ ਉਹ ਕਿਉਂ ਤੁਸੀਂ ਸਾਰੇ ਇਕੱਠੇ ਹੁੰਦੇ ਨਾ ਤੁਸੀਂ ਬਗੈਰਤੀ ਕਰਦੇ ਨਹੀਂ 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 ਮੈਂ ਅੱਜ ਤੀਕਰ ਨਹੀਂ ਕੀਤੀ ਸੁਣ ਮੇਰੀ ਗੱਲ ਮੈਨੂੰ ਬਾਹਰੋਂ ਆਉਂਦੇ ਆ ਮੈਨੂੰ ਮੈਂ ਐਨਕ ਲਾਈ ਤੇ ਭਾਵੇਂ ਹਲਕੇ ਜੇ ਸ਼ਾਹਰੁਖ ਖਾਨ ਬਣ ਗਏ ਇਦਾਂ ਐਸੇ ਕਿਹਾ ਇਹ ਦਾ ਸਟਾਈਲ ਆ ਉਹ ਗੱਲ ਕਰਨ ਦੇ ਅਗਲੇ ਨੂੰ ਟਿੱਚਾ ਹਾਂ ਠੀਕ ਹਾਲ ਕਜਾ ਕੱਦ ਤੇ ਕਿਉਂ ਗੱਲ ਕਰਦੇ ਆ ਉਹ ਕੱਦ ਕੀ ਗੱਲ ਆ ਉਹ ਤਾਂ ਕੱਦ ਮਤਲਬ ਐਡਾ ਪਾਕ ਪਵਿੱਤਰ ਕੱਦ ਆ ਵੀ ਜਿਹੜਾ ਅਸੀਂ ਉਹਨੂੰ ਗੱਲ ਕਰੀ ਤੁਸੀਂ ਯਾਰ ਇੱਕ ਬੰਦੇ ਕਿਸੇ ਬੰਦੇ ਦੀ ਵੀ ਕੋਈ ਮਹਿਰੂਮੀ ਆ ਤੁਸੀਂ ਉੱਤੇ ਗੱਲ ਕਰੋਗੇ ਮਹਿਰੂਮੀ ਤੋਂ ਮਰਾਦ ਨੂੰ ਰੱਬ ਨੇ ਬਣਾਇਆ ਉਦਾਂ ਦਾ ਅਸੀਂ ਸਤਾਰ ਜੀ ਨਹੀਂ ਕਰਦੇ ਤੂੰ ਮੈਨੂੰ ਇਹ ਦੱਸ ਬੇਟੇ ਤੇਰਾ ਜੋ ਕੱਦ ਲੰਮਾ ਵਾ ਤੇ ਕੀ ਐਸਾ ਕਰ ਲਿਆ ਤੂੰ ਕੀ ਤੂੰ ਅਨੋਖਾ ਕੰਮ ਕਰ ਲਿਆ ਕਿਹੜਾ ਕੰਮ ਆ ਜਿਹੜਾ ਉਹ ਨਹੀਂ ਕਰ ਸਕਦਾ ਜਾਂ ਤੂੰ ਉਹਦੇ ਤੋਂ ਆਪਣੇ ਆਪ ਨੂੰ ਅਫਜ਼ਲ ਸਮਝ ਰਿਹਾ ਸਤਾਰ ਜੀ ਮੈਂ ਉਹ ਤੋਂ ਆਪਣੇ ਆਪ ਨੂੰ ਅਫਜ਼ਲ ਸਮਝਿਆ ਹੀ ਨਹੀਂ ਉਹ ਕਾਸ਼ਫ ਸਮਝਦਾ ਨਾ ਨਦੀਮ ਸਮਝ ਮੈਂ ਤਾਂ ਉਹਨੂੰ ਉਹਦੀ ਇੱਜ਼ਤ ਹੀ ਬਹੁਤ ਕਰਦਾ ਮੈਂ ਤਾਂ ਪਿਆਰ ਹੀ ਬਹੁਤ ਕਰਦਾ ਆਪ ਦੇਖਿਆ ਜਿੰਨਾ ਇਹ ਉਹਨੂੰ ਜੋੜਦਾ ਵਾ ਕੋਈ ਵੀ ਨਹੀਂ ਜੋੜਦਾ ਸਭ ਤੋਂ ਫ੍ਰੀ ਇਹ ਆ ਕੱਲ ਇਹਨੇ ਚੰਡਾ ਵੀ ਮਾਰੀਆ ਇਹਨੂੰ ਪੁੱਛੋ ਦੱਸ ਉਹ ਜਾਣਦੇ ਆ ਮੈਨੂੰ ਲੜਾਈ ਨੂੰ ਉਧਾਰਦਾ ਪੁੱਛੋ ਇਹਨੂੰ ਚਪੇੜਾ ਮਾਰਦਾ ਉਹਦੀ ਧੌਣ ਚ ਗੈਰ ਇਨਸਾਨੀ ਸਲੂਕ ਕਰਦਾ ਇਹਦੇ ਨਾਲ ਇੰਨੇ ਮਾਸ ਵਧਾਇਆ ਮਾਰ ਮਾਰ ਐ ਤੁਹਾਨੂੰ ਤਪਾਉਣ ਡਿਆ ਉਸਤਾਦ ਜੀ ਨੂੰ ਪੁੱਛੋ ਮੈਂ ਉਹਦਾ ਘਰੋਂ ਸਪੈਸ਼ਲ ਖਾਣਾ ਲੈ ਕੇ ਆਉਂਦਾ ਕਿ ਮੈਂ ਆਪਣੇ ਪੁੱਤਰਾਂ ਨੂੰ ਉਹਦੇ ਕੋਲੋਂ ਮੋਟਰਸਾਈਕਲਾਂ ਤੋਂ ਆਂਦਾ ਵਾ ਉਹਦੇ ਕੋਲੋਂ ਆਪਣੇ ਜ਼ਾਤੀ ਕੰਮ ਕਰਾਂਦਾ ਵਾ ਜੈਨੂਅਲ ਉਸਤਾਦ ਜੀ ਕੱਸੋ ਲੈ ਲਓ ਐ ਮੈਂ ਰਿਜ਼ਕ ਦੇ ਅੱਡੇ ਬੈਠਾ ਉਸਤਾਦ ਜੀ ਮਿੱਠਾ ਇਹਦੇ ਕੋਲੋਂ ਗੱਡੀ ਜੈਨੂਅਲ ਤਵਾਉਂਦਾ ਓਏ ਝੂਠ ਬੋਲੇ ਉਸਤਾਦ ਜੀ ਨਹੀਂ ਆ ਝੂਠ ਬੋਲਣ ਦਾ ਯਾਰ ਬੈਠਾ ਤੂੰ ਜੋ ਝੂਠ ਬੋਲੇ ਯਕੀਨ ਕਰ ਕਸਮ ਖਾ ਆਪਣੇ ਮਾਂ ਪਿਓ ਦੀ ਤੂੰ ਨਹੀਂ ਖੁਦ ਤਵੰਦਾ ਤੋ ਕੋਈ ਗੱਡੀ ਮੈਂ ਸਾਰੀਆਂ ਗੱਡੀਆਂ ਖੋਲ ਦੇਣੀਆਂ ਇੱਥੇ ਸਲਵਾਲ ਵੀ ਵਿੱਚੇ ਆ ਜਿਹੜਾ ਇੱਥੇ ਸਾਰੀਆਂ ਗੱਡੀਆਂ ਵਿੱਚੇ ਆ ਜਾਂਦੀਆਂ ਹੋਰ ਇਹ ਸਾਰੇ ਗੱਡੀਆਂ ਤਵੰਦੇ ਉਹਦੇ ਕੋਲ ਸਤਾਜ ਨਹੀਂ ਗੱਡੀ ਨਹੀਂ ਸੀ ਤੋਈ ਮੈਂ ਗੱਡੀ ਸਾਫ਼ ਕਰ ਰਿਹਾ ਸੀ ਆਇਆ ਕਿ ਦਾ ਸਤਾਜ ਜੀ ਗੱਡੀ ਸਾਫ਼ ਕਰ ਰਹੇ ਹੋ ਮੈਂ ਕਿਹਾ ਡੌਨ ਬਾਚਾ ਤੇਰੇ ਤੇ ਹੱਥ ਹੀ ਉੱਤੇ ਸੌਰੀ ਇਹ ਨਹੀਂ ਸੀ ਮੈਂ ਕਿਹਾ ਮੈਂ ਨਹੀਂ ਕਿਹਾ ਮੈਂ ਕਿਹਾ ਡੌਨ ਤੇਰੇ ਹੱਥ ਗਿੱਲੇ ਹੋ ਜਣੇ ਆ ਤੂੰ ਨਾ ਹੱਥ ਨਹੀਂ ਕਹਿੰਦਾ ਮੈਂ ਕਰ ਰਿਹਾ ਹੁਣ ਇਹ ਕਰਨ ਲੱਗ ਗਿਆ ਇਹ ਕਹਿੰਦਾ ਯਾਰ ਸ਼ੋਅ ਕਰਨਾ ਮੈਂ ਕਿਹਾ ਚਲੋ ਮੈਂ ਸ਼ੋਅ ਕਰ ਲਾ ਤੂੰ ਗੱਡੀ ਸਾਫ਼ ਕਰ ਦੇ ਇਹਨੇ ਗੱਡੀ ਸਾਫ਼ ਕਰਤੀ ਬਸ ਇੰਨੀ ਗੱਲ ਤੇ ਸਲਾਹ ਉਸ ਤੋਂ ਬਾਅਦ ਆ ਮੂੰਹ ਤੇ ਬੈਠਾ ਤਾਂ ਡੈਗ ਨਹੀਂ ਪੜਾਈ ਚਿਤੇੜਾ ਚਲੋ ਮੇਰੀ ਗੱਲ ਚਲੋ ਇਹਦੇ ਇਹਦੇ ਚ ਕੋਈ ਐਸੀ ਗੱਲ ਨਹੀਂ ਹੈ ਆਹੋ ਆਹੋ ਉਸਤਾਦ ਜੀ ਠਹਿਰ ਜਾ ਕੇ ਯਾਰ ਇੱਕ ਮਿੰਟ ਠਹਿਰ ਜਾ ਕਰੋ ਭਾਈ ਉਧਰ ਸਹਿ ਇਹਦੇ ਚ ਕੋਈ ਐਸੀ ਗੱਲ ਨਹੀਂ ਕਿ ਕੋਈ ਹੈ ਮਸਲਾ ਨਹੀਂ ਕੋਈ ਮਸਲਾ ਨਹੀਂ ਹੈ ਇਹਦੇ ਚ ਸਾਰੀ ਗੱਲ ਆ ਵਾਹ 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 ਇਹਦੇ ਚ ਸਾਰੀ ਗੱਲ ਤੂੰ ਮਾਮਾ ਲੱਗਦਾ ਨੂੰ ਕਹਿਣ ਵਾਲਾ ਇਹ ਜੋਨ ਬਾਛੇ ਜਾਂ ਗੱਜੀ ਚੋ ਦੇ ਕੱਟ ਤੋ ਦੇ ਗੱਡੀ ਮਲਾ ਦਾ ਮੈਂ ਤੇਰਾ ਪੁੱਤਰ ਵਾਂਗੂ ਰੱਖਿਆ ਤੂੰ ਛੋਟਾ ਭਾਈ ਆ ਸਾਜੀ ਮਾਲਿਆ ਗੱਡੀ ਤੇ ਉਹ ਜਿੱਤੋ ਗੱਡੀ ਕਿੱਦਾਂ ਤੋਂ ਧੋਂਦਾ ਹੋਊਗਾ ਉਹ ਵਿਚਾਰਾ ਆ ਉਸਤਾਦ ਜੀ ਆ ਤੁਸੀਂ ਹੁਣ ਕੀ ਕਰਨ ਦੇ ਆ ਵੇਖੋ ਹੁਣ ਦੇਖ ਤੁਸੀਂ ਕੀ ਕੀਤਾ ਕੀ ਐ ਮਿੰਨੀ ਜੁਗਤ ਵਾ ਜਿਹੜੀ ਕਿ ਗੱਡੀ ਕਿੱਦਾਂ ਧੋਂਦਾ ਹੋਏਗਾ ਭਾਜਾ ਮੇਰੀ ਗੱਲ ਸੁਣੋ ਨਾ ਉਹਨੂੰ ਤੁਸੀਂ ਕਹੋ ਵੀ ਕਾਰ ਧੋ ਦੇ ਕਾਰ ਧੋ ਦੇ ਤੇ ਸੋਚਣਾ ਨਹੀਂ ਕਿ ਯਾਰ ਕਾਰ ਕਿੱਦਾਂ ਧੋਊਗਾ ਉਹਨੂੰ ਨਹੀਂ ਕਹਿਣਾ ਤੇ ਕੱਲ ਕਿਹਾ ਉਹਨੂੰ ਕਾਰ ਸਮਝ ਆ ਰਹੀ ਗੱਲ ਤੁਸੀਂ ਆ ਜਿਹੜੀ ਗੱਲ ਕੀਤੀ ਵੀ ਉਹਦੀ ਗੱਦੀ ਤੇ ਹੱਥ ਹਾਂ ਆਪ ਜਿਹੜੀ ਹਾਂ ਸਹੀ ਗੱਲ ਆ ਹਾਂ ਸਹੀ ਗੱਲ ਆ ਜੁਗਤ ਨਹੀਂ ਭਾਈ ਜਾਨ ਮੈਂ ਕਹਿੰਦਾ ਗੱਡੀ
ਮੇਰੀ ਜੋ ਗੱਡੀ ਉਹ ਔਖਾ ਹੋ ਕੇ ਉਹਨੂੰ ਨਾਰਮਲ ਕੋਈ ਗੱਲ ਕਹਿ ਦੇ ਉਹ ਮੇਰੇ ਕਮਰੇ ਚ ਆਉਂਦਾ ਮੈਂ ਕਹਿੰਦਾ ਯਾਰ ਸ਼ਹਿਜ਼ਾਦ ਆਈ ਆ ਟੇਬਲ ਸਾਫ਼ ਕਰਦੀ ਯਾਰ ਲਿਆ ਯਾਰ ਆਹ ਕੰਮ ਕਰਦੀ ਉਹਨੂੰ ਹੁਣ ਮੈਂ ਕਹਾਂ ਯਾਰ ਸ਼ਹਿਜ਼ਾਦ ਉਹ ਅਲਮਾਰੀ ਤੋਂ ਤੂੰ ਚੀਜ਼ ਫੜਾਈ ਕੋਈ ਮਿੱਠਾ ਇੱਦਾਂ ਹੀ ਕਰਦਾ ਜੀ ਸਰ ਉਹ ਨਹੀਂ ਇੱਦਾਂ ਕਰਦਾ ਉੱਥੇ ਸਿਗਟਾਂ ਅੱਛਾ ਪਹਿਲਾਂ ਗੱਡੀ ਦਾ ਫੈਸਲਾ ਸੋਰੀ ਗੱਡੀ ਦਾ ਫੈਸਲਾ ਕਰੋ ਕਿ ਇਸ ਬੱਚੇ ਕੋਲੋਂ ਬੱਚਾ ਤਾਂ ਨਹੀਂ ਕਹਿ ਸਕਦੇ ਕਿਉਂਕਿ ਸ਼ਹਿਜ਼ਾਦ ਭਾਈ ਕੋਲੋਂ ਸ਼ਹਿਜ਼ਾਦ ਭਾਈ ਬੱਚੇ ਜਿਹੜੇ ਨੇ ਇਹਨਾਂ ਕੋਲੋਂ ਤੁਸੀਂ ਕਹਿ ਕੇ ਤੇ ਗਾਂ ਤੋਂ ਗੱਡੀ ਜਿੰਨੇ ਧਵਾਈ ਮਿੱਠਾ ਜੀ ਇੱਥੇ ਮੈਂ ਉਸਤਾਦ ਜੀ ਵੀਡੀਓ ਬਣਾ ਕੇ ਤੁਹਾਨੂੰ ਸੈਂਡ ਕਰਨੀ ਸਾਰੀ ਆਵਾਮ ਨੂੰ ਵਿਖਾਉਣੀ ਕਿ ਇਸ ਬੱਚੇ ਕੋਲੋਂ ਗੱਡੀ ਧਵਾਈ ਯਾਰ ਤੁਸੀਂ ਸਿਰਫ ਮੈਨੂੰ ਇਹ ਦੱਸ ਦਿਓ ਕਿ ਤੁਸੀਂ ਇਹਦੇ ਨਾਲੋਂ ਵੱਡੇ ਕਿੱਦਾਂ ਹੋ ਉਸਤਾਦ ਜੀ ਇੱਕ ਮਿੰਟ ਇਹਦੇ ਕੋਲੋਂ ਬਸ ਇਹ ਦੱਸ ਦਿਓ ਤੁਸੀਂ ਇਹਦੇ ਨਾਲੋਂ ਵੱਡੇ ਕਿੱਦਾਂ ਹੋ ਜੇ ਕੱਦ ਤੇ ਵੱਡੇ ਤੇ ਉਹਦੇ ਚ ਤੁਹਾਡਾ ਕਮਾਲ ਹੀ ਕੋਈ ਨਹੀਂ ਤੁਸੀਂ ਤੁਹਾਡੀ ਬਨਾਵਟ ਤੁਹਾਡੀ ਪਦੈਸ਼ ਇਦਾਂ ਦੀ ਤੁਸੀਂ ਬਹੁਤੇ ਵੱਡੇ ਹੋਗੇ ਤੁਸੀਂ ਮਾਣ ਕਾਹਦਾ ਤੁਹਾਨੂੰ ਕਿ ਤੁਸੀਂ ਇਹਦੇ ਨਾਲੋਂ ਵੱਡੇ ਹੋ ਮੈਨੂੰ ਉਹ ਮਾਣ ਦੱਸੋ ਉਹ ਕਿਸ ਗੱਲ ਤੇ ਆ ਤੁਹਾਨੂੰ ਸੁਬਾ ਸ਼ਾਮ ਬੁੱਢੀ ਕੋ ਛਿੱਤਰ ਖਾਂਦਾ ਠੀਕ ਹੈ ਉਹ ਪੂਰੇ ਪਾਕਿਸਤਾਨ ਚ ਉਹਨੂੰ ਰਿਸ਼ਤਾ ਕੋਈ ਨਹੀਂ ਦੇਣ ਦਿਆ ਠੀਕ ਹੈ ਜੀ ਡੁੱਬ ਕੇ ਭਰ ਜਾਂਦਾ ਨਿਕਲ ਜਾ ਬੇਟੇ ਆਪ ਹੀ ਮੈਨੂੰ ਗਾਰੰਟੀ ਲਈ ਵੀ ਮੈਂ ਅੱਛਾ ਅਗਲਾ ਹੋਰ ਸਾਰੇ ਸਲਾਹ ਨਹੀਂ ਪੈਂਦਾ ਠੀਕ ਆ ਫਿਰ ਵਿੱਚ ਵਿੱਚ ਉਹਨੂੰ ਤੰਜ ਕਿਉਂ ਕਰਦਾ ਸਾਜੀ ਹੁਣ ਦੇਖੋ ਨਾ ਮੂੰਹੋਂ ਨਿਕਲ ਜਾਂਦਾ ਵਾ ਹੁਣ ਉਧਰ ਕਹਿੰਦਾ ਤੈਨੂੰ ਨਾਲ ਲੈ ਕੇ ਜਾਵਾਂ ਘਰ ਖੁੱਡਾ ਬਣਾਉਣਾ ਵਾ ਨਾ ਆਪਣੀ ਮਿਲਣ ਦਿਆ ਨਹੀਂ ਆ ਫਰਿੱਜ ਤੈਨੂੰ ਕੀ ਕਹਿੰਦਾ ਖੁੱਡਾ ਬਣਾਉਣਾ ਵਾ ਕੁੜੀਆਂ ਦਾ ਨਾ ਆਪਣੀ ਮਿਲਣ ਦਾ ਤੇਰੇ ਹਿਸਾਬ ਨਾਲ ਕਹਿੰਦਾ ਬਹੁਤ ਇਹਨੂੰ ਨਾਲ ਚੱਕੀ ਫਿਰੇ ਉੱਥੇ ਮਿਸਤਰੀਆਂ ਨੂੰ ਦਿਖਾਉਂਦਾ ਕਹਿੰਦਾ ਇਹਦੇ ਨਾਲ ਦਾ ਖੁੱਡਾ ਬਣਾਉਣਾ ਪਰਸੋਂ ਉਹਨੂੰ ਮਿੱਠਾ ਕਹਿੰਦਾ ਇਹਨੂੰ ਡੋਨ ਨੂੰ ਕਹਿੰਦਾ ਯਾਰ ਫਰਿੱਜ ਚ ਮੇਰੇ ਮਰੂਦ ਪਏ ਇਹਨੇ ਭਾਈ ਬਾਲਟੀ ਥੱਲੇ ਰੱਖੀ ਪਾਣੀ ਵਾਲੀ ਫੇਰ ਕੱਢ ਕੇ ਇਹਨੂੰ ਦਿੱਤੇ ਮਾਂ ਵੇਖਿਆ ਕੋਈ ਖਾਸ ਗੱਲ ਨੀ ਸੀ ਭਾਈ ਉਹਦਾ ਨਹੀਂ ਹੱਥ ਪਹੁੰਚਦਾ ਫਰਿੱਜ ਉਹਨੂੰ ਪੁੱਛ ਯਾਰ ਐ ਕਰਾਂਦਾ ਇਹਦੇ ਕੋਲੋਂ ਗੁਲਾਮੀ ਉਹਦੇ ਕੋਲੋਂ ਸਾਰੀ ਦਿਹਾੜੀ ਕੰਮ ਕਰਾਂਦਾ ਉਹ ਮੈਨੂੰ ਸਿਗਰਟ ਲਿਆ ਦੇ ਮੈਨੂੰ ਰਿਹਾ ਕਰ ਦੇ ਰਿਹਾ ਅੱਗੇ ਆ ਜਾ ਜਰਾ ਥੱਲੇ ਹੋ ਜਾ ਯਾਰ ਭਾਣ ਕੀ ਹੁੰਦਾ ਯਾਰ ਇਹਨੂੰ ਮੈਂ ਕਿਹਾ ਭਾਣ ਤੁਹਾਨੂੰ ਗਿਆ ਨਹੀਂ ਮੈਂ ਇਸ ਜ਼ੁਲਮ ਦੇ ਖਿਲਾਫ ਇੰਨਾ ਡਰਿਆ ਹੁੰਦਾ ਫਰਿੱਜ ਥੱਲੇ ਲੁਕਿਆ ਹੁੰਦਾ ਜਦੋਂ ਮੈਂ 3 ਵਜੇ ਉਹਨਾਂ ਨੂੰ ਕੱਢਦਾ ਆ ਕੇ ਇਹਦੇ ਡਰ ਤੋਂ ਪ੍ਰੀਤ ਇੰਨਾ ਜ਼ੁਲਮ ਕਰਦਾ ਤੂੰ ਉਹ ਇੱਥੋਂ ਲੁਕ ਨਹੀਂ ਉਹ ਕੀ ਆ ਪਰਸ਼ੀਅਮ ਆ ਸਾਰੀ ਉਮਰ ਫਰਿੱਜ ਦਾ ਉਤਲਾ ਖਾਣਾ ਨੀ ਦੇਖ ਸਕਦਾ ਇਹ ਗੱਲ ਤੁਸੀਂ ਭਾਜੀ ਰੋਟੀ ਖਾਂਦੇ ਤੁਸੀਂ ਪਾਣੀ ਲੈਣ ਭੇਜਿਆ ਤੂੰ ਗਲਾਸ ਵੀ ਏਦਾਂ ਲੈ ਕੇ ਉਹਨੇ ਵੱਡਾ ਜੱਗ ਫੜਿਆ ਹੁੰਦਾ ਇਹ ਕਿਹਨੇ ਕੀਤੇ ਤੂੰ ਨੀ ਕੀ ਤੇ ਉਹ ਜੈਕ ਵਾਲੀ ਗੱਲ ਕਿੰਨੇ ਕੀਤੀ ਕਿ ਬਾਹਰ ਬੰਦੇ ਨੇ ਰਕਸ਼ਾ ਚੁੱਕਿਆ ਦੋ ਨੂੰ ਥੱਲੇ ਦਿਓ ਕਿੰਨੇ ਕੀਤੀ ਇੰਨੇ ਕਾਲੂ ਨੇ ਤੇ ਉਹ ਕਿੰਨੇ ਗੱਲ ਕੀਤੀ ਵੀ ਨਿੰਮ ਲਿਆਂਦੀ ਆ ਤੇ ਕਹਿੰਦਾ ਗਮਲਾ ਨਹੀਂ ਲੱਭਣਾ ਕਹਿੰਦਾ ਨਿੰਮ ਇਹਦੇ ਚਲਾ ਦੋ ਡਾਊਨ ਚਲਾ ਦੋ ਇਹ ਤੂੰ ਗੱਲ ਕੀਤੀ ਇਹਨੇ ਮੈਨੂੰ ਜੁਗਤ ਮਾਰੀ ਤਾਂ ਕੀਤੀ ਆ ਮੈਂ ਵੀ ਨਹੀਂ ਗੱਲ ਕੀਤੀ ਆ ਫਰੀਦ ਭਾਈ ਤੁਸੀਂ ਵੀ ਕਿਹਾ ਸੀ ਕਿ ਜਦੋਂ ਦਾ ਵਿਆਹ ਹੋਇਆ ਇਹਦੇ ਪਿਓ ਨੇ ਚੁੱਕ ਕੇ ਵੇਲਾਂ ਕਰਾਈਆਂ ਇਹ ਕਿਹਨੇ ਕਿਹਾ ਸੀ ਕਿ ਤੁਸੀਂ ਕਿਹਾ ਸੀ ਮੇਰੀ ਐਕਸਪੀਰੀਅੰਸ ਬੋਲ ਹਾਂਜੀ ਮੈਂ ਕਰਦੀ ਸੀ ਮੈਨੂੰ ਕਹਿੰਦਾ ਓਏ ਕੀੜੀ ਨਾਲ ਲੁੱਡੋ ਖੇਡੀ ਹੁੰਦੀ ਹੁਣ ਕੀੜੀ ਨਾਲ ਲੁੱਡੋ ਕੌਣ ਖੇਡਦਾ ਯਾਰ ਉਹਦੇ ਚ ਤੈਨੂੰ ਤੇ ਕੁਛ ਨੀ ਨਾ ਕਿਹਾ ਉਹਨੇ ਤੇਰੀ ਜ਼ਾਤ ਨੂੰ ਤੇਰੀ ਫਿਜ਼ੀਕ ਨੂੰ ਤੇਰੇ ਕਦੋਂ ਕਾਮਤ ਨੂੰ ਤੇ ਕੁਛ ਨੀ ਕਿਹਾ ਉਹਨੇ ਕਦੋਂ ਕਾਮਤ ਕਹਿਤਾ ਫਰੀਦ ਭਾਈ ਤਾੜੀ ਹੋ ਜੇ ਇੱਥੇ ਤੁਸੀਂ ਇੰਗਲਿਸ਼ ਠੀਕ ਕਰਦੇ ਕਰਦੇ ਉਰਦੂ ਠੀਕ ਕਰ ਲਈ ਬੇਟਾ ਮੈਨੂੰ ਸਾਰਾ ਕੁਛ ਆਉਂਦਾ ਮੈਂ ਜਾਣ ਕੇ ਬਣਿਆ ਇਦਾਂ ਦਾ ਤੂੰ ਉਹਨੂੰ ਕੱਲ ਕਹਿ ਪਰਸੋਂ ਇਹਨੂੰ ਮੈਂ ਕਿਹਾ ਪਾਣੀ ਲਿਆ ਕੇ ਭਲਾ ਸਾਜੀ ਖਾਲੀ ਕਰਾਇਆ ਕਹਿੰਦਾ ਆਪ ਜਾ ਕੇ ਡਫ ਲਾ ਇਹ ਗੱਲ ਕਰਨਾ ਨੀ ਭਲਾ ਸਾਜੀ ਇਦਾਂ ਕਰਦਾ ਵਾ ਅਕਸਰ ਕੀ ਕਹਿੰਦਾ ਕਹਿੰਦਾ ਆਪ ਡਫ ਲਾ ਜਾ ਕੇ ਹਾਂ ਤੇ ਉਹਨੇ ਤੈਨੂੰ ਇਹ ਤਾਂ ਨਹੀਂ ਕਿਹਾ ਵੀ ਤੂੰ ਬੁੱਢੀ ਕੋ ਮਾਰ ਖਾਨਾ ਯਾਨੀ ਜਿਹੜੀ ਤੇਰੀ ਕਮਜ਼ੋਰੀ ਉੱਤੇ ਤਾਂ ਨਹੀਂ ਗੱਲ ਕੀਤੀ ਦੋਨ ਫਿੱਟੇ ਮੂੰਹ ਤੇਰਾ ਓਏ ਯਾ ਫੱਲਾ ਨਾ ਤੂੰ ਡੁੱਬ ਕੇ ਮਰ ਜਾ ਕੇ ਇਹਦਾ ਸੌਫਟਵੇਅਰ ਅਪਡੇਟ ਕਰਾਓ ਯਾਰ ਉਹਨੂੰ ਪੁੱਛੋ ਉਸਤਾਦ ਜੀ ਆ 4-5 ਦਿਨ ਪਹਿਲੇ ਮੈਂ ਤੁਹਾਨੂੰ ਇਹਨੂੰ ਪੁੱਛਿਆ ਵੀ ਕੀ ਖਾਣਾ ਕਹਿੰਦਾ ਉਸਤਾਦ ਜੀ ਕੀ ਮੈਨੂੰ ਦਿਲ ਕਰਦਾ ਮੈਂ ਘਰੋਂ ਬਣਵਾ ਕੇ ਲਿਆ ਲੇਕਿਨ ਨਹੀਂ ਲਿਆ ਮੈਂ ਤਾਂ ਮੁਹੱਬਤ ਹੀ ਬਹੁਤ ਕਰਦਾ ਪਿਆਰ ਹੀ ਬਹੁਤ ਕਰਦਾ ਵਾ ਗੱਡੀਆਂ ਵੀ ਤੂੰ ਹੀ ਧੋਣਾ ਫੇ ਕੀ ਮੈਂ ਉਹ ਗੱਡੀ ਕਿਤੇ ਟ੍ਰੇਨ ਤੋਂ ਆਲੀ ਗੱਡੀਆਂ ਹੀ ਤੂੰ ਧੋਣਾ ਲੈ ਗੱਡੀਆਂ ਆ ਲੈ 30 ਰੁਪਏ ਉਹ ਤੋਂ ਸਿਗਟਾਂ ਲੈ ਕੇ 20 ਕੋਲੋਂ ਪਾ ਲਈ ਯਾਰ ਇਹਦਾ ਕੋਈ ਰੋਲਾ ਨਹੀਂ ਉਸਤਾਦ ਜੀ ਸਿਗਟਾਂ ਲੈ ਕੋਈ ਰੋਲਾ ਨਹੀਂ ਉਹਦੀ ਬਨਾਵਟ ਦੇ ਉੱਪਰ ਕਿਉਂ ਮਜ਼ਾਕ ਕਰ ਰਹੇ ਹੋ ਕਹਿੰਦੇ ਆ ਸੀ ਕੱਲ ਕਹਿੰਦਾ ਇਹਨੂੰ ਜਦੋਂ ਗੁੱਸਾ ਚੜਦਾ ਨਾ ਇਹਨੂੰ ਫੀਟ ਰੁਪਏ ਉਹ ਕਹਿੰਦਾ ਠੀਕ ਹੋ ਜੇ ਅੱਛਾ ਵੈਸੇ ਇੱਕ ਸਵਾਲ ਆ ਉਸਤਾਦ ਜੀ ਜਿਹੜੇ ਤੁਸੀਂ ਇਹਦੀ ਬਨਾਵਟ ਤੇ ਗੱਲ ਕਰਨ ਤੋਂ ਸਾਨੂੰ ਮਨਾ ਕਰਨ ਦੇ ਹੋ ਕੱਲ ਇਹਦੀ ਜ਼ਰੀਆ ਮੁਆਸ਼ੇ ਬਣ ਜਾਂਦਾ ਵਾ ਕਿਹਦਾ ਇਹਦਾ ਜਿਵੇਂ ਗਫੂਰ ਕੋਡੂ ਸਾਹਿਬ ਸ਼ਕੂਰ ਕੋਡੂ ਜੇ ਪਾਕਿਸਤਾਨ ਫੈਸਲਾਬਾਦ ਦੇ ਹੋਰ ਵੀ ਬੜੇ ਕੋਡੂ ਜਿੰਨੇ ਉਹਨਾਂ ਨੂੰ ਇਸ ਕੱਦ ਤੇ ਗੱਲਾਂ ਹੋ ਕੇ ਤੇ ਉਹ ਬੜੇ ਹਿੱਟ ਹੋਏ ਠਹਿਰ ਜਾਓ ਮੇਰੀ ਗੱਲ ਸੁਣੋ ਠੀਕ ਆ ਮੈਂ ਤੁਹਾਡੀ ਗੱਲ ਮੰਨ ਲਈ ਇਹ ਇੱਥੇ ਬੈਠਾ ਨਾ ਅਸੀਂ ਇਹਨੂੰ ਕਹਿੰਦੇ ਕਿ ਲਓ ਜੀ ਨਾਜ਼ਰੀਨ ਇਹ ਸਾਡਾ ਸ਼ੋਅ ਦਾ ਹਿੱਸਾ ਵਾ ਸਾਡਾ ਸਕ੍ਰਿਪਟ ਆ ਅਸੀਂ ਇੱਥੇ ਗੱਲ ਕਰਦੇ ਹਾਂ ਠੀਕ ਹੈ ਸਕ੍ਰਿਪਟ ਮੁੱਕ ਗਿਆ ਉਹ ਨਾਰਮਲ ਲਾਈਫ 'ਚ ਆ ਗਿਆ
शो खत्म हो गया, वह बिल्कुल ईजी फिर रहा है। मैं असी इतने बह के गल करते हैं ना, कर तू गल करदा, तेन चौंक च एक बंद मिलन चार, वह कहन फरीद साहब जिदा उत्थे होने ना उदा ही जरा सू जुगता मारो, कि लगेगा तेन बुरा लगेगा, बुरा लगेगा। तू उन्होंने कहेंगे कि तुहाडा दिमाग खराब है, उत्थे तक काम हुंदा। मैं ये अवेयरनेस दे रहा कि अगर शो च बैठा एक साडा असी बना लिया करैक्टर, उस तो बाद नॉर्मल लाइफ च उन्हों क्यों अजियत दिने, तुसी बाहर गलिया मलिया च क्यों अजियत दिने आ, ये कह रहे हैं। इनी अकली यार मेरी गल सुनना, मैं बट ते वड्डी फिल्म बनाई, ये ऐसी कौम आ सारे मैनू बट कहन लग पे, तुरे बट साहब, पट्टी साहब, पट्टी साहब, थथा साहब, सुगरा नहीं शुक्र है कहन लग। मैं एक गल कर रहा, इन्हां नू ये नहीं पता कि यार वो एक करैक्टर सी, असी इन्हू पुछिए भाई तुहाडा नाम की है, ये कवे सजाद, मैं होर जी सजाद साहब, नहीं ए बट वड्डी फिल्म बनाई, मैनू बट कहन लग पे सारे, पट्टी कहन लग पे सारे, इन्नी कि ते अप्रोच आ। हुण शान साहब एक फिल्म दे विच गुजर बने ने, हुण शान साहब बाहर लोग गुजर आया, नहीं शान साहब दा गुजर हिट नहीं, तुहाडा पट्टी बट हिट बना ते तुहाडे लई खुशकिस्मती। सुल्तान रई साहब दा जट हिट होया, मौला जट, की लोकी जट साहब कहन लग पे सुल्तान रई साहब, दस आर्नड दी टर्मिनेट होई, लोकी ओ लोए की हाल है, इदां लग बिल्ली चूहे वाले कार्टून जिहड़ा बंदा लिखदा वा, हुण फिजिकली तो कोई नहीं हैगे, नॉर्मल ओरिजिनल ते कोई करैक्टर नहीं है, जो लिखता तेन मशहूर हो जाए, तेन पता लगे आप बंदा बिल्ली चूहे, उन्होंने की कहेगा, बिल्ली वो बिल्ली चूहे, इंज कहेगा इतने बैठे है, यह साडा वर्क आ, असी एक करैक्टर बना लें कि भी ए असी जी विआह करना जी, एक स्क्रिप्ट बना लें कि जी आ मेरा जी भरा जी छोटा, मैं विआह करना जी, तुम ये 2500 गल करो, यदा विआह करना जी, इनू इदा करो, इनू तो ये फ्रिज रख लो, ये गल्ला करो, लेकिन यह शो मुका। उस तो बाद शहजाद भाई, उस तो बाद वो करैक्टर नहीं गा, समझ आ रही गल दी? अच्छा हुण अवेयरनेस देने की कोशिश कर रहे हैं कि जिदा हुण असीं बाहर जाने सानूं कहिंदे आ हा जुगता मारी इहनूं, लै दस अवेयरनेस ही देओ कुछ, ओ जिथे आपां शो करन गए कैसे करैक्टर आए सी अंदर, कोई गल करो, असीं शो करन गए आ ते हाले असीं शो स्टेज ते जाणा करन ते कमरे च असीं सीरियस बैठे आ ते तीन चार जने आए, वो कित एक पहले आया वो बारों बारह दूजे ने बुला के लिया, वो जड़ा नहीं वो जुगत वाले वो अंदर बैठे ही, उन्हें कहा है वो चार जने आके ना हूँ अंदर आके एक जना इंज सामने बह गया, सलाम अलैकुम भी हूँ करो जुगत नहीं मारन नहीं दे, तो कहता असं हूँ सीरीयस, तो हूँ एक दूजे को कहना दो मिनट बैठे हो, एक ने कहा करो को गल्ला माता, मैं कह नहीं जी बस, तो हूँ इन्हें को गल की किसी ने, तो हूँ हाले उन्होंने दिल से भी हूँ इन्हें गल तोरी है, गल की हूँ अगो जवाब देगा, तो हूँ इन्हें हाले गल की तू तो सीधा हो गया बह, तो वह जरा सी ना वो इंज अटेंशन वो हुई कि लै भी हूँ अगों वो बोलूगा तो मैं मजा लूंगा बाकी भी सारे नाल उसे टीवी आहो साजी, लेकिन मैं एक गल कहांगा यार, मैं सॉरी दानिश भाई, वो मैं गया उथे डॉक्टर ने जिहड़ा ऐसा जिन्हां दा मैं दसदा हुंदा लाहौर वाले अपने नसरुल्ला साहब, डॉक्टर नसरुल्ला साहब, मैं उन्होंने दस्सिया, मैं कहा जी मैनूं इह बड़ी प्रॉब्लम हुंदी जदों मैं एंजाइटी नूं फेस कर रहा सी कि मैं बाहर जाना, तो कहिंदे यार इह तुहानूं नहीं हुंदी, मैं डॉक्टर हाँ साइकोलॉजिस्ट हाँ इह सानूं भी हुंदी, कहिंदे मैं थोड़े दिन पहले शादी ते गया, असीं शादी ते नहीं जांदे, फौतगी ते नहीं जांदे, किसी ईवेंट तो नहीं असं जा सकते, मैं कह जी तुम तू कहते लोग ए कहते जी डॉक्टर साहब की हाल चाल है, कल का ना थोड़े दिन हो गए मैं ना सोच आ रही है जी कहते मैं कहना यार मैं तो शादी से आया की करा मैं हम से, यानी ये लोग तुम इन्हों को बच नहीं सकते, बच सकते
मेरे एक बड़े अच्छे दोस्त सी, वो कहते हुए सी हर अकलमंद बंदे दे हिस्से दे दो बेवकूफ भी अल्लाह ने नाल उतारे थले जिहड़े उन्हूं लभ लैंदे हो जिथे मर्जी हो। फरीद खान मैं कई बार पहले तो गल नेक्स्ट टाइम तुम शहजाद भाई कहना शो का हिस्सा वा शो च करैक्टर करो। तू क्या ना कौडू साहब ये वो ठीक है उन्होंने जरिए मुआशी ये बन गया बनाओ, लेकिन यार 24 घंटे पूरी लाइफ जिथे भी जा रहा सब्जी वाले को जा रहा वो इदा बाहर जा रहा वो वैगन च बहन लगा उ इदा यार पागल नहीं होता बंदा। सर शो तो बाद की हुण आलम चन्ना कह लग नहीं मालम जप्पा कह लग मेरी गल सुन शो तो बाद शहजाद भाई जी शहजाद ठीक है जी तुसी कोई करैक्टर कराना उन्होंने को कराओ छोटे कद का कराओ जिदा मर्जी कराओ। हुण मैं एक नूं सोच दस्या सी मैं दस्या मैं तू ना एक एक तुसी क्लिप बनाउणा कि मिठे नूं ना इंज करके कोई गल होई है तो फरीद इंज करके गोली मारन लगा मिठे नूं तो ये अगे अख लो गया मिठे दे ओए इस तों पहले तैनूं मेरी लाश तों लंघना पएगा तो उन्हें उत्थे ही रख के मार दित्ती आ ते फिर मिठे ते वज गई लेकिन उस तो बाद शूट हो जाए सारा कुछ हो जाए मैं अंदर बैठा वहां फिर मैं कही जावे कौडू ओए फलाने नहीं मेहरबानी मैं सारे कह रहा सारे कोठी बंगला सी बहुत वड्डा उहदे च उहनां कहा बहना वा सिर्फ मैं जी कादा उह कहिंदे इक जगह तो कलीन सड़िया वा उत्थे ने सिर्फ बहना वा 50,000 रुपया तनखा उहदा की फायदा कलीन सड़िया वा ना ते उहदे ते कलीन महंगा सी अक्सर गल करदा हुन्ना वा किसे भी साडे कॉमेडियन ने खास तौर ते तरबियत नहीं कीती किसे दी एडे एडे वड्डे लेजेंड होए ने पढ़े लिखे कॉमेडियन उन्होंने इस चीज़ के बारे दस्या ही नहीं कि यार कॉमेडियन नूं इदां दा ट्रीट करो इस मुल्क दे विच रिस्पेक्ट दे खुश रहणगे इत्थे यही कह कह के मर नहीं नहीं हम सिर्फ हंसी बांटते हैं दुख हमारे अंदर ही मर जो लैके दुख अंदर ही लै परचा करवाना हुण तुसीं यार सही कह रहे उस्ताद जी यार तू मैनूं दस तू मैनूं दस के तेनू एक किस ना तो तेनू एक की कह के बुलाया करन चल तू दस अबू कह लिया गल छेड़ना ना फिर अगो यही रिएक्ट होना लेकिन अबू घुमा क्यों सारे कह लो मामू कह लेने तेन अगो गल सुनी खेल तुम इना कह लिया अबू बस तया तरीन करैक्टर आए नक च दम आ पानी मारदा वा ते जिथो जिथो बंदा लगे पहुंचे लबेड़ के जिधर बजे एक मिनट उस्ताद जी साडी भी सुनो घा ते बैठे आ इस करैक्टर ने फरीद भाई उठो तेरा घा नूं गिल्ला करना आपां पानी लाउणा लो जी उथो सानू सारे नूं उठा देना ये तुसी साडे ते मसलत कीता हाला मसलत उत्ते होना चाहिए थले मसलत हो गए साडे गर्मिया जो छे बजदे कटन उ
ਇਹਨੇ ਮੋਬਾਈਲ ਤੇ ਗੱਲਾਂ ਕਰਨੀਆਂ ਹੁੰਦੀਆਂ, ਕਾਲਾਂ ਕਰਨੀਆਂ, ਜਗ੍ਹਾ ਲੱਭਦਾ ਕਿਤੇ, ਤੂੰ ਇੱਧਰ ਬਹਿ ਜਾ ਕਰਨਾ, ਤੈਨੂੰ ਜੋ ਪਤਾ ਉਹਦਾ ਟਾਈਮ ਆ, ਉਹਨੇ ਘਾਹ ਤੇ ਪਾਣੀ ਲਾਉਣਾ। ਉਸਤਾਦ ਜੀ ਇਹਨੇ ਪਾੜ ਜਾਣਾ ਵੀ ਇਹਦਾ ਟਾਈਮ ਆ, ਵੀ ਇਹਨੇ ਇਹ ਕੀ ਹੈ, ਤੂੰ ਤੂੰ ਫੌਤ ਹੋ ਜਾਣਾ, ਤੂੰ ਸਾਈਡ ਤੇ ਬਹਿ ਜਾ ਕਰ, ਮੇਰੇ ਹੁਣ ਪੂਰੇ ਗਰਾਊਂਡ ਨੂੰ ਸਿਰਫ ਤੇਰੇ ਇੰਨੀ ਕੁ ਜਗ੍ਹਾ ਤੋਂ ਬੈਠਿਆ ਨੂੰ, ਬਾਕੀ ਘਾਹ ਵੀ ਸਾਰਾ ਜਿਹੜਾ ਨਿਰਾਸ਼ ਹੁੰਦਾ ਵਾ, ਵੀ ਇਹਦੀ ਵਜ੍ਹਾ ਤੋਂ ਸਾਨੂੰ ਵੀ ਨੀ ਪਾਣੀ ਲੱਗਣ ਦਿਆ। ਉਸਤਾਦ ਜੀ ਆ ਵੇਖ ਨਾ ਕੈਸੀ ਗੱਲ, ਅਸੀਂ ਆ ਕੇ ਬਹਿਣਾ ਵਾ ਪਾਣੀ ਦਾ ਗਲਾਸ ਪੁੱਛ ਲਾਉਣਾ ਤੇ ਆਉਂਦੇ ਭਾਜੀ ਉੱਥੇ ਜਾ ਕੇ ਉੱਧਰ ਟੁੱਟੀ ਲੱਗੀ ਹੈ, ਕੂਲਰ ਲੱਗਾ, ਉਹ ਯਾਰ ਇਹਨਾਂ ਲੋਕਾਂ ਨੇ ਮਿਹਨਤਾਂ ਕਰਕੇ, ਕਾਲੂ ਵਰਗੇ ਲੋਕ, ਕਾਲੂ ਵਰਗੇ ਲੋਕ ਐਵੇਂ ਨਹੀਂ ਆਏ। ਓਏ ਜਹਾਜ਼ ਦੀ ਸਸਪੈਂਸ਼ਨ ਹੁੰਦੀ, ਮੇਰੀ ਗੱਲ ਸੁਣ, ਜਹਾਜ਼ ਇਹ ਕੀ ਨਹੀਂ ਸਸਪੈਂਸ਼ਨ, ਸ਼ਾਕ, ਸ਼ਾਕ, ਅੱਛਾ ਜਹਾਜ਼ ਚੱਪੂ ਹੁੰਦਾ। ਮੈਂ ਇਹਨਾਂ ਇਸ ਬੱਚੇ ਤੋਂ ਬਹੁਤ ਤੰਗ ਆ, ਇਹ ਮੈਂ ਸਾਰਿਆਂ ਨੂੰ ਇਹਨੇ ਲੈ ਦੇ ਜਾਣਾ। ਫਰੀਦ ਸਾਹਿਬ ਇੱਕ ਮਿੰਟ, ਉਸਤਾਦ ਜੀ ਤੁਸੀਂ ਇਨਸਾਫ ਕਰਨਾ ਪੈਣ, ਹੱਕ ਦੀ ਆਵਾਜ਼ ਦੇਣੀ, ਹੱਕ ਦਾ ਤੁਸੀਂ ਗੱਲ ਕਰਨੀ ਨਾ, ਫਿਰ ਉਧਰ ਨਾ ਨਾ ਕਹਿ ਮੈਨੂੰ ਪੁੱਛ, ਇਹ ਨਾ ਨੈਨਕਸ਼ਾਂ ਚੋਂ ਵੀ ਹੋਣੀ ਚਾਹੀਦੀ, ਅੱਖ ਨਾ ਕਰ ਦੇਈ ਹੱਕ, ਚੱਲ ਯਾਰ ਕਰ, ਉਧਰ ਉਹਨੂੰ ਗੱਲ ਕਰ, ਹੱਕ ਕੀ ਇੱਧਰ ਫਿਲਮਾਂ ਪਾਉਂਦੇ ਆ ਤੇ ਮੇਰੇ ਫਿਲਮਾਂ ਪਾਈ ਹੋਣੀ ਮੇਰੀ, ਤੁਸੀਂ ਆਪ ਦੱਸਣਾ ਸੱਚੋ ਸੱਚੀ ਗੱਲ, ਝੂਠ ਨਹੀਂ ਬੋਲਣੀ। ਉਸਤਾਦ ਜੀ ਦੱਸੋ ਵੀ ਇਹ ਮੇਰੇ ਨਾਲ ਕਿੰਨੀ ਬਦਤਮੀਜ਼ੀ ਕਰਦਾ ਵਾ, ਤੋਬਾ ਕਰਦਾ, ਲੇਕਿਨ ਯਾਰ ਉਹ ਕਰੇਗਾ, ਉਹ ਹਾਲੇ ਉਹਦੀ ਉਮਰ ਹੀ ਕੀ ਆ, ਆ ਦੇਖਿਆ ਆਪ ਵਿੱਚ ਵੀ ਟੀਚਰ ਕਰਦੇ ਆ, ਫਿਰ ਉਹ ਵੱਡਾ ਕਿੱਥੋਂ, ਉਧਰ ਮੈਂ ਘਾਹ ਤੇ ਬੈਠਾ ਹਾਂ ਜੀ, ਘਾਹ ਹੌਲੀ ਹੌਲੀ ਵੱਡਾ ਹੋਏਗਾ, ਸਮਝ ਜਾਏਗਾ, ਬਦਤਮੀਜ਼ੀ ਕਰਦਾ ਤੇ ਕੀ, ਕੰਮ ਵੀ ਤੇ ਸਾਰਾ ਕਰਦਾ ਨਾ, ਕੰਮ ਖਰਾਬ ਵੀ ਬੜੇ ਕਰਦਾ ਵਾ, ਉਹ ਰਿੜ ਕੇ ਜੰਗ ਲੜਨ ਵਾਲਿਆ ਓਏ, ਇੱਧਰ ਆ ਦੇਖੋ ਜੁਗਤਾਂ ਕਰਦਾ, ਉਹ ਠਹਿਰ ਜੇ ਕਿ ਜੁਗਤਾਂ, ਉਹ 1700 ਜੁਗਤਾਂ ਕਰੇ, ਉਹਦੇ ਤੇ ਗੱਲ ਹੀ ਕੋਈ ਨਹੀਂ ਹੈਗੀ। ਹੁਣ ਕੱਲ ਘਾਹ ਤੇ ਬੈਠਾ ਮੈਂ ਕਹਿੰਦਾ ਤੁਸੀਂ ਪਾਣੀ ਡੋਲ ਦੇਣਾ ਵਾ, ਮੈਨੂੰ ਇੰਜ ਇੰਜ ਕਰਕੇ ਖਿਲਾ, ਹੁਣੇ ਭਲਾ ਇੰਜ ਇੰਜ ਕਰਕੇ ਖਿਲਾ ਹੁੰਦਾ, ਇਹਦੇ ਸ਼ੌਕ ਵੇਖ ਲਓ, ਹੁਣ ਮੈਂ ਇੰਜ ਇੰਜ ਕਰਦਾ ਮੱਥਾ ਭਰਵਾ ਲਵਾਂ, ਮੇਰੇ ਸਿਰ 'ਚ ਭੱਜੇ ਪਵਾਂਗੇ, ਹੱਸਣ ਦਿਆ ਅੱਗ ਮੈਂ ਦੰਦ ਕਰਦਾ ਨਾ ਤੇਰੇ। ਉਸਤਾਦ ਜੀ ਮੈਨੂੰ ਕਹਿੰਦਾ ਭਾਇਆ ਨੂੰ ਆਪਣੀ ਸੇਫਟੀ ਦੇਣੀ, ਜਿਹਨੇ ਤੁਸੀਂ ਖਤ ਕਰਦੇ, ਮੈਂ ਕੀ ਕਰਨਾ, ਕਹਿੰਦਾ ਸਿਰ ਤੇ ਬੋਰਾ ਹੀ ਮੈਂ ਲਾਉਣੀ ਜ਼ਰਾ, ਮੈਂ ਕਿਹਾ ਵਾਲ ਵੂਲ ਤੇ ਹੁੰਦੇ ਨੇ, ਹੁਣ ਆਪ ਕੁਛ ਇਹਦਾ ਕਰਦਾ, ਜੇ ਅਸੀਂ ਕੋਈ ਗੱਲ ਕਰੀਏ ਤਾਂ ਗੁੱਸਾ ਕਰਦਾ। ਜੀ ਜੀ, ਔਰ ਇੱਕ ਹੋਰ ਗੱਲ ਮੇਰੀ ਵੀ, ਜਿਹੜਾ ਤੁਸੀਂ ਬਾਹਰ ਪਰਦਾ ਲਵਾਇਆ ਬੂਹੇ ਨੂੰ, ਮੈਨੂੰ ਆਵਾਜ਼ ਦਿੱਤੀ, ਮੈਂ ਕਿਹਾ ਸ਼ਹਿਜ਼ਾਦ ਤੇ ਪਰਦੇ ਨਾਲ ਲਮਕੇ ਆਉਣ ਲੱਗਦਾ, ਜੀ ਭਾਜੀ ਗੱਲਾਂ ਕਰਦੇ, ਮੈਨੂੰ ਪਤਾ ਉਹ ਇੱਕ ਰੀਜ਼ਨੇਬਲ ਆਦਮੀ ਆ, ਜਾਣ ਕੇ ਲੱਗੇ ਆ ਜੀ, ਵਾਸ਼ਰੂਮ ਚੋਂ ਨਿਕਲਦੇ ਤੌਲੀਆ ਤੌਲੀਆ ਵੀ ਹੈ ਨਹੀਂ ਇਹਨਾਂ ਕੋਲ, ਉਹਨਾਂ ਹੀ ਹੱਥ ਸਾਫ਼ ਕਰਦੇ ਰਹਿੰਦੇ ਆ, ਇਹਨਾਂ ਨੂੰ ਕਈ ਦਫ਼ਾ ਡੱਕਿਆ ਵਾ, ਮੰਨਦੇ ਹੀ ਨੀ ਗੇ, ਇਹ ਤਾਂ ਫਰੀਦ ਮਾੜੀ ਸੀ, ਮੈਨੂੰ ਯਾਰ ਫਰੀਦ ਦੀ ਮਾੜੀ ਗੱਲ ਦਾ, ਓਏ ਫੌਰਨ ਤੁਸੀਂ ਕਿਹੜੇ ਲੋਕ ਹੋ ਯਾਰ, ਫਰੀਦ ਇਹ ਮਾੜੀ ਗੱਲ ਹੈ। ਇੱਕ ਮੈਂ ਖੁਸ਼ਖਬਰੀ ਤੁਹਾਨੂੰ ਸੁਣਾ ਦਿਆਂ, ਅੱਲਾ ਖੈਰ ਸ਼ੁਕਰ, ਇਮਲੀ ਨੂੰ ਕੱਲ ਬਾਹਾਂ ਵਾਲੀਆਂ ਬਣਾਣਾ ਲੈ ਦਿੱਤੀਆਂ, ਨਸਲੀ ਬਣਾਣਾ ਲੈ ਕੇ ਆਣ ਕੇ ਫੁਹਾਰਾ ਵੀ ਨਿਕਲੇ ਬਣਾਉਣ ਤੋਂ ਬਾਹਰ ਪਸੀਨਾ ਨਾ ਆਵੇ, ਤੇ ਉੱਥੇ ਜਾ ਕੇ ਮੈਨੂੰ ਕਹਿੰਦਾ ਉਸਤਾਦ ਜੀ ਦੋ ਲੈ ਲਈਆਂ ਨੇ, ਦੋ ਲੈ ਲਈਏ ਕਿ ਜ਼ਿਆਦਾ, ਮੈਂ ਕਿਹਾ ਦੋ ਲੈ ਲਈਆਂ ਨੇ ਨਾ, ਦੋ ਹੁਣ ਪੱਲਿਓ ਲੈ ਲਈ ਤਨਖਾਹ ਤੇ, ਦੋ ਹੀ ਲੈ ਕੇ ਆ ਜਾ, 900 ਰੁਪਏ ਦੀ ਇੱਕ ਬਣਾਇਆ। ਹਾਂਜੀ ਹਾਂਜੀ, ਕਾਲੂ ਤੇਰੇ ਪੂਰਾ ਭੁਗਤਾਨ ਹੋ ਜਾਣਾ ਸੀ ਪੂਰੇ ਵਿਆਹ ਸ਼ਾਦੀ ਦਾ, 900 ਰੁਪਏ ਇਹਦਾ। ਹੁਣ ਉਸਤਾਦ ਜੀ ਟਰਾਂਸਪਲਾਂਟ ਕਰਾਉਣਾ ਵਾ ਡਾਊਨ ਦਾ, ਤੇ ਹੁਣ ਮੈਨੂੰ ਦੱਸੋ ਕਿਹੜੇ ਡਾਕਟਰ ਨੂੰ ਦਿਖਾਈਏ ਆਪਾਂ, ਕਹਿੰਦਾ ਮੇਰੇ ਵਾਲ ਚਲੇ ਗਏ, ਮੈਂ ਕਹਿੰਦਾ ਤੇਰੇ ਵਾਲ ਹੈਗੇ ਪਾਪੂ ਰੱਖਿਆ ਮੇਰਾ ਸੋਹਣਾ ਲੱਗੇ, ਯਾਰ ਉਹਨੂੰ ਨੀ ਲੋੜ ਹੈਗੀ ਕੋਈ, ਸਾਰੀ ਦਿਹਾੜੀ ਉਹਦਾ ਚੇਜ਼ਾ ਕਰਦਾ ਰਹਿੰਦਾ, ਉਹਨੂੰ ਕਹਿੰਦਾ ਉਹ ਵੇ ਟਾਵਰ ਤੇਲ ਬੈਠੀ, ਉਹਦੇ ਕੋਲ ਵਿਚਾਰੇ ਕੋਲ ਦੇਖਿਆ ਨੀ ਜਾਂਦਾ, ਕਿਉਂ ਉਹਦੇ ਕੋਲ ਇੰਜ ਨੀ ਹੁੰਦਾ, ਉਹ ਯਾਰ ਹੈ ਕਿਹੜੀ ਹੋਰ ਗੱਲ ਹੈ ਭਾਈ, ਅਸੀਂ ਨਹੀਂ ਖੇਡਦੇ, ਲੈ ਫ੍ਰੀ ਕਰੋ, ਲੈ ਲੈ ਲੈ, ਨਹੀਂ ਯਾਰ ਕੱਲ ਵਾਲੇ ਸ਼ੋਅ ਚ ਇਹਨੂੰ ਲੱਗੀ ਨਹੀਂ ਹਲੇ, ਕਸਮੇ ਤੁਸੀਂ ਬਲੌਕਬਸਟਰ ਗੱਲਾਂ ਜ਼ਾਇਆ ਕਰਨ ਦੇ, ਹੁਣ ਤੁਹਾਨੂੰ ਮੈਂ ਤੈਨੂੰ ਬਲੌਕ ਨਹੀਂ ਬਸਟਰ ਰਾਜ਼ੀ ਹੈਗਾ, ਸਰ ਜੀ ਉਹ ਪਿੱਛੇ ਨੂੰ ਡਿੱਗ ਪੈਂਦਾ ਇੰਜ ਜਦੋਂ ਟਾਵਰ ਵੱਲ ਦੇਖਦਾ ਤੁਸੀਂ, ਉਹ ਯਾਰ ਬਸ ਕਰਦਾ ਜੀ, ਉਹ ਬਾਹਰ ਟੀਮ ਵਾਲੇ ਸ਼ੋਅ ਚ ਵੀ ਇਹਦੇ ਨਾਲ ਜਿਹੜੀ ਹੋਈ ਹੈ ਨਾ, ਉਹ ਵੀ ਅੱਜ ਕੱਲ੍ਹ ਚ ਚੱਲਣ ਵਾਲਾ ਵਾ ਉਹ ਸ਼ੋਅ, ਤੁਸੀਂ ਵੇਖਣਾ, ਅਸੀਂ ਸਾਰਿਆਂ ਖੈਰ ਨੂੰ ਮਾਫ਼ ਕਰ ਦਿੱਤਾ ਤੁਹਾਡੇ ਬਿਹਾਫ਼ ਤੇ, ਲੇਕਿਨ ਉਹਦੇ ਚ ਵੀ ਇਹਦੀ ਜ਼ਲਾਲਤ ਬਹੁਤ ਹੋਈ ਜਿਹੜੀ ਇਹਨੇ ਪਿਛਲੇ ਸ਼ੋਅ ਗੱਲ ਕਰਤੀ ਹੋਣੀ ਇਹਨੇ। ਹਾਂਜੀ ਉਹ ਸਾਜੀ ਉਹੀ ਗੱਲ ਲੈ ਕੇ ਬੈਠੇ ਹਲੇ ਤੱਕ, ਉਹ ਤੇਰੇ ਨਾਲ ਹੋਣੀ ਚਾਹੀਦੀ, ਉਹ ਏਡੀ ਛੇਤੀ ਉਸ ਗੱਲ ਦੀ ਜਾਣ ਨਹੀਂ ਛੱਡਣੀ, ਉਹ ਤੇ ਇਹਨੂੰ ਨਸੀਹਤ ਆਉਣੀ ਚਾਹੀਦੀ ਆ। ਵਾਸ਼ਰੂਮ ਵਾਲਾ ਦਰਵਾਜ਼ਾ ਬਦਲ ਲਓ, ਮੈਂ ਤੁਹਾਨੂੰ ਪਹਿਲੇ ਦੱਸੀ ਜਾਂਦਾ ਵਜਾ, ਉੱਥੇ ਕੋਟੀ ਦੇਖ ਨਾ ਵਿੱਚ ਕੱਪੜਾ ਪਰ ਨਾਲੇ ਦੇ ਪਾਣੀ ਜਮ੍ਹਾਂ ਕਰ ਕਰ ਉੱਥੇ ਲੰਮਾ ਪਿਆ ਰਹਿੰਦਾ, ਉਹਦਾ ਵਾਟਰ ਬਣਾਇਆ ਉੱਥੇ ਇਹਨੇ, ਖਰਾਬ ਹੋਏ ਪਿੱਛੇ ਰੱਖੇ ਉਹਦੇ ਬੈਰੰਗ ਕੱਢ ਕੇ ਉਸਤਾਦ ਜੀ ਉਹਦੇ ਨਾਲ ਸੋਟੀ ਮਾਰ ਕੇ ਖੇਡਣ ਦੀਆਂ ਹਰਕਤਾਂ, ਇਹਨੇ ਮੇਰਾ ਨੁਕਸਾਨ ਵੀ ਕੀਤਾ, ਮੈਂ ਉਹ ਵੀ ਲੈਣਾ ਕੱਲ ਗੱਡੀ ਤੇ, ਮੈਨੂੰ ਕਹਿੰਦਾ ਮੈਂ ਨਾਲ ਜਾਣਾ ਬਹਿਣ ਲੱਗਾ, ਮੇਰਾ ਚੈਨ ਕਵਰ ਵਿੰਗਾ ਕਰਤਾ, ਉਹ ਲਾਤੀ ਉੱਥੇ ਤੱਕ ਸੀ ਬਕਰੇ ਦੇ ਮੇਰੇ ਨਾਲ ਮੇਰੀ ਫੋਟੋ ਬਣਾ ਤੇ ਪਿੱਛੇ ਅਰਥ ਕਰਾਲਾ ਸੌਣ ਲਾ ਦੇ।
ਦਾਨਿਸ਼ ਮੈਂ ਗਰੁੱਪ ਚ ਗੱਲ ਕੀਤੀ ਤੇ ਨਾ ਯਾਰ ਫਾਈਨਲ ਗੱਲ ਨਾ ਕਰੀ ਇਹਨੇ ਸਾਊਂਡ ਫਿਰ ਲਾਇਆ ਨਹੀਂ ਮਗਰ ਲੇਕਿਨ ਉਹ ਸਾਊਂਡ ਗਲਤ ਲੱਗ ਗਿਆ ਪਿੱਛੇ ਲੱਗਾ ਓ ਨੋ ਤੇਰੇ ਗਰੀ ਗਰੀ ਗੱਲਾਂ ਦੱਸਾਂ ਮੈਂ ਹਾਂ ਅਸੀਂ ਤੇ ਦੱਸਦੇ ਨਹੀਂ ਸਾਰ ਨੂੰ ਕਾਲੂ ਨੂੰ ਮੈਂ ਰੋ ਕਹਿ ਕੇ ਨਾ ਦੱਸੀ ਹਾਂ ਉਹ ਕਰਿਆਨਿਆਂ ਨੂੰ ਜਾ ਕੇ ਹੁੰਦਾ ਨਾ ਮੇਰੇ ਅੱਬੂ ਨਹੀਂ ਆਇਆ ਮੈਨੂੰ ਕੋਕੋਮੋ ਦੇ ਦੇ ਸ਼ਿਕਾਇਤ ਤੂੰ ਬੜੀ ਛੇਤੀ ਲਾਤੀ ਨੇਕੀ ਵੀ ਯਾਦ ਰੱਖਿਆ ਕਰ ਅੱਡੀਆਂ ਚੁੱਕ ਕੇ ਸਤਾਰ ਜੀ ਇੰਜ ਹੱਥ ਧੋਂਦੇ ਸੀ ਮੈਂ ਇਹਦੇ ਪੈਰਾਂ ਥੱਲੇ ਇੱਟਾਂ ਦੋ ਰੱਖੀਆਂ ਇਹਨੇ ਬਰਾਬਰ ਮੂੰਹ ਹੱਥ ਧੋਤਾ ਇਹਦੀ ਖੁਆਇਸ਼ ਸੀ ਮੈਂ ਮੂੰਹ ਹੱਥ ਧੋਵਾਂ ਦਾ ਵੇਖ ਅੱਛਾ ਇਹ ਵੈਸੇ ਜੁਗਤ ਸੀ ਜਾਂ ਵੈਸੇ ਦੱਸਾਂ ਨਹੀਂ ਉਹਦੀ ਅਹਿਸਾਸ ਸੀ ਅਹਿਸਾਸ ਤੂੰ ਕੀ ਕਰਨਾ ਫਰੀਦ ਮੈਨੂੰ ਦੱਸ ਦੇ ਇੱਕ ਮਿੰਟ ਸਾਜ ਜੀ ਨਹੀਂ ਕੀ ਗੱਲ ਆ ਜੀ ਤੂੰ ਨਹੀਂ ਬੋਲਣਾ ਹੁੰਦਾ ਤੂੰ 5 ਮਿੰਟ ਬਾਅਦ ਇਹੀ ਕਹਿ ਦੇਗਾ 2 ਰੁਪਏ ਆਹੋ ਮੈਂ ਭਾਈ ਨੇ ਆਦ ਕਰਦਾ ਡੋਂਟ ਦੱਸ ਯਾਰ ਮੇਰਾ ਮੈਂ ਕਦੀ ਤੈਨੂੰ ਛੇੜਿਆ ਨਮਕ ਵਾਲੀ ਗੁੱਥੀ ਨੀ ਹੁੰਦੀ ਨਮਕ ਵਾਲੀ ਗੁੱਥੀ ਉਹ ਰੱਖ ਕੇ ਤੇ ਆਪਣਾ ਮੋਰਚਾ ਬਣਾਇਆ ਉਹ ਵੱਡੀਆਂ ਬੋਰੀਆਂ ਰੱਖ ਯਾਰ ਲੈ ਯਾਰ ਤੁਸੀਂ ਏਦਾਂ ਨਹੀਂ ਨਾ ਤੁਸੀਂ ਦੋਵਾਂ ਤਰ੍ਹਾਂ ਤਾੜੀ ਵੱਜਦੀ ਹੁੰਦੀ ਆ ਉਹਨੂੰ ਵੀ ਸਮਝਾਓ ਇਹੋ ਜਿਹੀ ਹਰਕਤਾਂ ਕਰਕੇ ਸਾਰਿਆਂ ਦੀ ਇਮੇਜ ਖਰਾਬ ਕਰੇਗਾ ਬੱਚਾ ਕਿਉਂ ਜੀ ਬੇਟਾ ਇਹਨੂੰ ਸਮਝਾਇਆ ਇਹਨੂੰ ਸਮਝਾਇਆ ਜੇ ਅਦਰਵਾਈਜ਼ ਤਾਂ ਜੀ ਮਿੱਠੇ ਨੂੰ ਆਉਂਦਿਆਂ ਜੁਗਤਾਂ ਕਰਦਾ ਮੈਨੂੰ ਕਰਨ ਦੇ ਯਾਰ ਤੁਸੀਂ ਕਦੋਂ ਕਰਦੇ ਹੋ ਬੱਚੇ ਯਾਰ ਤੂੰ ਕਿਉਂ ਚਪੇੜਾ ਮਾਰਦਾ ਉਹਨੂੰ ਠੱਕ ਠੱਕ ਚਪੇੜ ਮਾਰ ਕੇ ਕਿ 2 ਪੀਸ ਕਰਤੇ ਮੈਂ ਹੈ ਬਹੁਤ ਅੱਛੇ ਆ ਠੀਕ ਹੈ ਤੂੰ ਹੱਥ ਚਲਾ ਕੇ ਯਾਰ ਤੁਸੀਂ ਇਹਦੇ ਘਰ ਗਏ ਮੈਂ ਗਿਆ ਉਸਤਾਦ ਜੀ ਵੜਿਆ ਹੀ ਨਹੀਂ ਗਿਆ ਅੰਦਰ ਵੇਖੇ ਆ ਘਰ ਨਹੀਂ ਨਹੀਂ ਪੂਰੇ ਭਾਈਆਂ ਹੈਂਡ ਫਰੀਆਂ ਕੱਟ ਕੇ ਨਾ ਕਮਰੇ ਦੀ ਨੁੱਕਰ ਚ ਲਾਈਆਂ ਤੇ ਬਾਹਰ ਲੋਕਾਂ ਨੂੰ ਆ ਕਹਿੰਦਾ ਆਓ ਮੈਂ ਵੂਫਰ ਲਵਾਏ ਤੁਹਾਡਾ ਇਹ ਯਾਰ ਮੇਰੀ ਗੱਲ ਸੁਣ ਜਿਹੜੀ ਗੱਲ ਹੱਕ ਸੱਚ ਦੀ ਆ ਹੱਕ ਸੱਚ ਨਹੀਂ ਤੁਸੀਂ ਤੁਸੀਂ ਇਨਸਾਫ ਕਰਦੇ ਹੋ ਕੱਲ ਮੈਂ ਜਦੋਂ ਆਇਆ ਉਸਤਾਦ ਜੀ ਦਰਜ਼ੀ ਇਹਨਾਂ ਬਕਾਇਦਾ ਯਾਰ ਮੈਂ ਕੱਲ ਇਹਨਾਂ ਨੂੰ ਲੂਣ ਤੇ ਲੈਣ ਭੇਜਿਆ ਮੈਂ ਕਿਹਾ ਨਮਕ ਲੂਣ ਲੈਣ ਸਾਜੀ ਹੈ ਕਿ ਮਤਲਬ ਲੂਣ ਲੈਣ ਮੈਂ ਭੇਜ ਨਹੀਂ ਸਕਦਾ ਇਹਨੂੰ ਲੂਣ ਲੈਣ ਭੇਜਿਆ ਤੇ ਮੈਂ ਵਾਪਸ ਆ ਕੇ ਮੈਂ ਕਿਹਾ ਲਿਆਂਦਾ ਕਿ ਹੁਣ ਕਹਿੰਦਾ ਮੇਰੇ ਮੋਢੇ ਤੇ ਰਖਾਣ ਵਾਲਾ ਕੋਈ ਬੰਦਾ ਨਹੀਂ ਸੀ ਲੂਣ ਦੀ ਥੈਲੀ ਉਸਤਾਦ ਜੀ ਲੂਣ ਦੀ ਥੈਲੀ ਚੰਗੀ ਭਲੀ ਹੁੰਦੀ ਵੱਡੀ ਉਸਤਾਦ ਜੀ ਅੱਛਾ ਮੇਰੇ ਹੈਂਡ ਫਰੀ ਵੀ ਜਿਹੜੀ ਉੱਤੇ ਨਹੀਂ ਲੱਗਦੀ ਕਰਾਚੀ ਚਲ ਗਿਆ ਭਾਈ ਉੱਥੇ ਸਮੁੰਦਰ ਚ ਇੰਜ ਰੇੜ ਕੇ ਖੁੱਸਾ ਦੇ ਵਿੱਚ ਬੈਠਦੇ ਆ ਕਿਸ਼ਤੀ ਬਣਾਈ ਨਹੀਂ ਡਾਊਨ ਦੇ ਮੈਂ ਘਰ ਗਿਆ ਉਸਤਾਦ ਜੀ ਡਾਊਨ ਨੇ ਸਾਰੀਆਂ ਚੀਜ਼ਾਂ ਨਾਲ ਪੂਰੇ ਭਾਈਆਂ ਲਈ ਰੱਖੀਆਂ ਹੋਈਆਂ ਨੋਰਮਲ ਬੰਦੇ ਵਾਲੀਆਂ ਸਿਰਫ ਡਰੈਸਿੰਗ ਥੱਲੇ ਰੱਖੀ ਆ ਗੱਲ ਸਿੱਧੀ ਕਰੋ ਕੇ ਅੱਜ ਤੋਂ ਬਾਅਦ ਉਹਨੂੰ ਤੁਸੀਂ ਸ਼ੋਅ ਤੋਂ ਇਲਾਵਾ ਸ਼ਹਿਜ਼ਾਦ ਕਹਿਣਾ ਸ਼ਹਿਜ਼ਾਦ ਬਾਈ ਬਸ ਓਕੇ ਉਸਤਾਦ ਜੀ ਸਾਰੇ ਸ਼ਹਿਜ਼ਾਦ ਕਹਿਣਗੇ ਤੁਸੀਂ ਇੱਕ ਨਿੱਕੀ ਜਿਹੀ ਗੱਲ ਮੇਰੀ ਪੁੱਛ ਲਓ ਤੁਸੀਂ ਇਲਜ਼ਾਮ ਲਾਇਆ ਕਿ ਯਾਰ ਮੈਂ ਮੋਟਰਸਾਈਕਲ ਤੁਹਾਨੂੰ ਇਹ ਤੁਹਾਨੂੰ ਪਤਾ ਨਹੀਂ ਗੱਲ ਕਿੱਥੇ ਤੱਕ ਜਾਣੀ ਉਹਦੀ ਫੈਮਿਲੀ ਮੇਰੀ ਫੈਮਿਲੀ ਆ ਅਗਰ ਮੈਂ ਤੁਹਾਨੂੰ ਅੱਧੀ ਮੋਟਰਸਾਈਕਲ ਤੋਂ ਆਈ ਉਹਨੂੰ ਪੁੱਛੋ ਹਾਫ ਲੀਟਰ ਸਟਿੰਗ ਨਹੀਂ ਪੜਾਈ ਹਾਂ ਡਾਊਨ ਪੜਾਈ ਹੈ ਕਿ ਨਹੀਂ ਪੜਾਈ ਨਹੀਂ ਡੁੱਬ ਕੇ ਮਰ ਜਾ ਇਹੀ ਜੋ ਕਹਿੰਦੇ ਆ ਨਾ ਸਹੀ ਕਹਿੰਦੇ ਉਸਤਾਦ ਜੀ ਉਹਨੂੰ ਡੇਲੀ ਮੈਂ ਡ੍ਰੌਪ ਕਰਕੇ ਆਉਂਦਾ ਉਹਦੇ ਸਟਾਫ ਤੱਕ ਮੈਂ ਲੇਕਿਨ ਕਦੀ ਤੇਰੇ ਨਾਲ ਬਦਤਮੀਜ਼ੀ ਕੀਤੀ ਦੱਸ ਕਈ ਦਫਾ ਲੋ ਕੌਣ ਬਾਸ ਬਾਸ ਨਾ ਹੋਵੇ ਸ਼ੋਅ ਚ ਤੇ ਉਸਤਾਦ ਜੀ ਬਾਸ 10 ਸਕਿੰਟ ਚੁੱਪ ਬਹਿ ਜਾਵੇ ਨਾ ਤੇ ਸ਼ੋਅ ਬਰਬਾਦ ਹੋ ਜਾਵੇ ਇਹ ਬੋਲਦਾ ਰਹਿੰਦਾ ਹੀ ਤੇ ਸ਼ੋਅ ਸਹੀ ਚੱਲ ਰਿਹਾ ਬਦਤਮੀਜ਼ੀ ਕਰੀ ਆ ਬਿੱਲਾਂ ਦਾ ਕੀ ਕਰਨਾ ਜਿਹੜੇ ਬਿੱਲ ਇੰਨੇ ਆਏ ਜੀ ਇੱਕ ਯੂਨਿਟ ਦਾ 17,000 ਰੁਪਇਆ ਮੇਰੇ ਮਹੱਲੇ ਦੇ ਵਿੱਚ ਮਾਈ ਨੂੰ ਕਿੰਨੇ ਯੂਨਿਟ ਦਾ ਇੱਕ ਯੂਨਿਟ ਦਾ ਤੇ ਮਾਈ ਵਿਚਾਰੀ ਨੇ ਕਿਹਾ ਮੈਂ ਕਿਹਾ ਮਾਂ ਇੱਕ ਯੂਨਿਟ ਵਿਆਹ ਤੇ ਕਈ ਹੋਏ ਸੀ ਕਦੇ ਭਾਈ ਵਿਆਹ ਤੇ ਕਦੇ ਬੰਦ ਸੀਗਾ ਬਿਜਲੀ ਚੋਰੀ ਹੋ ਬਿਜਲੀ ਚੋਰੀ
रेट वध्या असल च रौला पता की है तुहानू पता कदी रेट कदों वधदा पेट्रोल का तो तुम पता लग जाता क्योंकि रोजमर्रा की जरूरत है क्योंकि तू पंजा तो वे पाना ही तीन बारी तू पाना दिहाड़ी चाहिए तेन पता लगता रहा भी सवेरे इन्ने का सी बिजली महीने बाद बिल आना और बिल भी तेन कोई बिल फड़ाएगा ना कोई बंद किसी बिल फड़ाएगा ना बिल आया सब तो पहले ख सजिया थाली नुक्कर देखेगा कि वा तुम रेट कभी देखिया कि दो महीने पहले यूनिट इन्ने का सेम हूँ यूनिट 20 रुपए बढ़ गया ये कभी देखिया ए यूनिट वधिया 5 रुपए फिर बढ़ना वा फिर जी इत्थे लोगों ने बिल साड़ दिते ने पाकिस्तान जिथे पंजाब दे विच बहुत सारे महल्या ने रल के बिल साड़ दिते ने पाड़ दिते ने बिल कि जाओ नहीं तारना सी 40-30-35-40 हज़ार रुपया तनखा कल एक बंदा मिले उन्हें कहा जी मैं 2500 रुपया रोज़ का कमाना घर मेरा अपना वा घर भी मेरा अपना वा मैं 2500 रुपया रोज का कमाना 2500 रुपया एक हैंडसम अमाउंट आ 2500 रोज का मैनू 46,000 रुपया बिल आया 2500 रुपया रोज का हो चार छुट्टियां जुमे दियाँ पा दो इधर करके को 60,000 रुपया रह जाता 46,000 रुपया मैं बिल आ गया मैं 14,000 रुपये ना तीन बच्चे दो बच्चे ने मैं महीना कितना कटना तो हाले वह मकान अपना वा अगर वह मकान किराए का होंगे तो की बनना से 75,000 रुपया यानी 65,000-70,000 रुपया महीने का कमा दो बच्चों 65,000 रुपया मकान अपना वा तो जिदे सिर्फ सरवाइव करता होगा हैंड टू माउथ इदा मैं आदमी जी 1690 रुपये बिल आया कि 1690 बिजली का किन्ना आया बिजली का 102 यूनिट सड़े मैं 102 यूनिट सड़े हाँ जी सारी गल जी ना गलत कर दिती फरीद साहब झूठ बोल के किड्डा आयशु तू खराब कर अगे मेनू बिल आंदा 1400-1500 1500 चेक करना वापडाले साहेब बिजली इस्तेमाल करंट अच्छा 100 रुपया लेना रहा वा ਉਹ ਬਗੈਰ ਕਿਸੇ ਨੂੰ ਪੁੱਛਿਓ ਗਿੱਛਿਓ ਨਾ ਸਿੰਪਲ ਬੈਠੇ ਬੈਠੇ ਕਹਿ ਦਿੰਦੇ ਆ ਰਕਸ਼ਾ ਲੈ ਆਓ ਸਹੁਰਿਆਂ ਦੇ ਘਰ ਕਾਲੂ ਲੋ ਜੀ ਨਾਦਰੀਨ अपना ख्याल रखना कल वाले शो च फैसल रामे साहब आ जाएंगे साडा इन्ना इत्थे तक बर्दाश्त कर लो कल फैसल रामे आ जाएगा हाँ जी मेहरबानी देख लेना की कर लेना तुसी फैसल रामा आके की कर लोगे देख लेना ऐवें दस फैसल रामा जी एक छोटी जी गल ਇਹ ਜਿਹੜਾ ਸਾਡਾ ਗੁਲਦਸਤਾ ਅਸੀਂ ਇਹਦੇ ਨਾਲ ਜ਼ਿਆਦਤੀ ਨਹੀਂ ਕਰਦੇ ਇਹ ਵੀ ਦੱਸ ਦੇਣਾ ਕਿ ਲੋਕ ਨਹੀਂ ਵੈਸੇ ਮਜ਼ਾਕ ਕਰ ਰਹੇ ਸੀ ਅਸੀਂ ਸ਼ੁਗਲ ਕਰ ਰਹੇ ਸਾਂ ਮੈਂ ਆਪ ਹੀ ਉਹਨਾਂ ਨੂੰ ਕਿਹਾ ਸੀ ਕਿ ਇਹ ਥੋੜਾ ਜਿਹਾ ਕਰ ਲੈਣਾ ਇਸ ਤਰ੍ਹਾਂ ਸਿਸਟਮ ਕੁਛ ਨਹੀਂ ਕਹਿੰਦੇ ਇਹਨੂੰ ਸੱਚੀ ਮੁੱਚੀ ਲੇਕਿਨ ਗੱਲ ਇਹ ਆ ਕਿ ਕਹਿਣਾ ਵੀ ਕੁਛ ਨਹੀਂ ਸਹੀ ਗੱਲ ਨਹੀਂ ਨਹੀਂ ਸਾਜੀ ਸਹੀ ਗੱਲ ਤੁਸੀਂ ਪਹਿਲੇ ਦੇ ਬਾਹਰ ਕਿਤੇ ਮਿਲੋ ਯਾਰ ਕਿੰਨਾ ਉਹ ਖੁਸ਼ ਹੋਏਗਾ ਤੁਸੀਂ ਦਸਾਬ ਲਾਓ ਕਿ ਅਗਰ ਤੁਸੀਂ ਤੁਰੇ ਜਾਂਦੇ ਉਹਨੂੰ ਪਹਿਲੇ ਇਸ ਸਾਡੇ ਕੋਣ ਤੋਂ ਪਹਿਲੇ ਉਹਨੂੰ ਸਾਰੇ ਬਾਹਰ ਪੁੱਠੇ ਸਿੱਧੇ ਨਾਵਾਂ ਨਾਲ ਬੁਲਾਉਂਦੇ ਸੀ ਇੱਥੇ ਆਉਣਾ ਅਗਰ
10% भी, यानी अगर उन्होंने 10 बंदे मिलते, 3-2 बंदे भी विचो कहते हैं शहजाद भाई वह की दिल होएगा। नहीं उस्ताद जी, दो नहीं तुझे यकीन नहीं करना, उदों तो लोग बहुत ज्यादा कहते थे, हूँ है नहीं गए ऐसे लोग, कोई होएगा ऐसा कोई 100 च एक अद्धा, नहीं तो हूँ शहजाद या छोटा डॉन नजरे अपना बहुत ख्याल रखना, फिर कल तुहाडा मुलाकात होगी, अल्लाह हाफिज़।